और मेरे नाल हमेशा दी तरह मेरे प्यारे प्यारे दोस्त समाज वीकली दे चीफ एडिटर दविंदर चंद्र जी, थोड़ा कांशी टीवी ते स्वागत है जी। थैंक यू वेरी मच जी। प्रोग्राम शुरू करने तो पहला प्यारे दर्शकों एक थानू सूचना देनी चाहते हाँ। वैसे तो साढ़े भोली रंधावा हुणी भी थोड़े नाल गलबात करके गए और करते रहेंगे। 31 तरीक शनिचरवार को स्वामी वाल्मीकि जी दा प्रगट दिवस जिहड़ा हैगा वो राम तीर्थ या स्वामी वाल्मीक जो स्थान हैगा तीर्थ हैगा उस तो सीधा लाइव किया जाएगा। वो प्रोग्राम जिहड़ा उहदा टाइम भी कांशी टीवी ते तुहाडे सामने आ जाएगा और तुसी उस टाइम उस प्रोग्राम नू भी देखना, बहुत ही इंट्रस्टिंग होएगा। और उन्हां दा जो ये धार्मिक स्थान हैगा ये सारिआं लई देखने काबल हैगा, देखने लायक हैगा। साडी हिस्ट्री है, साडा इतिहास है और जिन्हां ने नहीं भी कदी उहनू मेरे वर्गे ने तीर्थ स्थान नू जा के देखिआ वो जरूरी है कि इस टैलीविजन के थ्रू वो दे दर्शन कर सकते हैं। तुसी जी दविंदर जी कुछ कहना? हाँ जी, मैं भाई दसा समूह जगत को भगवान वाल्मीकि जी के शुभ दिहाड़े से जोड़ा कि 31 तरीक न आ रहा दिवस से मैं बहुत बहुत बधाई दिता हाँ। और तो मैं भी सारे रिक्वेस्ट करता कि प्रोग्राम जोड़ा है उस हिस्सा लेना चाहिए, उन्होंने अटेंड करना चाहिए, देखना चाहिए और जिहड़ी भी जानकारी कांशी टीवी के थ्रू तुहानू हासिल होवे वो बाकी भी साझी करनी चाहिए है। और जिस तरीके कांशी टीवी सब की सपोर्ट करते हैं, सारे लैके चलते हैं और अपन भी चाहिए कि कांशी टीवी की सपोर्ट भी की जाए हरेक तरीके। और वो तो जो ऑडियंस है वह भी ये बन लोगों भी इनकरेज करो कि कांशी टीवी देखा कर और ये बहुत वधिया प्रोग्राम और हर विषय के प्रोग्राम होंगे है और बहुत वधिया एक चैनल के थ्रू जी सेवा समाज की कर रहे हैं। बिल्कुल बिल्कुल, सो यद बद सहयोग भी देना चाहिए है। एक दफ़ा फिर मेरी वालों स्वामी वाल्मीकि भगवान वाल्मीकि कोटि कोटि प्रणाम। प्यारे दर्शकों ये प्रोग्राम जरूर देखना भुलना नहीं। और अज असी प्रोग्राम थोड़े सामने शुरू करने तो पहला मैं एक गल कहनी चाहना कि भारत एक प्यारे दर्शकों यहोजा देश है जिथे कदी भी किसी वक्त भी कोई ना कोई कुछ ना कुछ अनहोनी हुंदी रहिंदी है और हर रोज़ इत्थे दिल दहलाउण वालियां वारदातां घटनावां घटदियां रहिंदियां हन। और ये अपने जिन्नियां भी घटनावां हन बहुत सारियां इहो जिहियां हुंदियां कि जिन्हां दा म्यार इंसानियत दे रुतबे तो किते ही थले गिर आया हुंदा। और वो हन के मजलूमां ते बच्चियां ते औरतां ते जिहड़े अत्याचार उन्हां दा असी वर्णन कई दफ़ा कर चुके हाँ, डिटेल च नहीं जाना चाहुंदे। वो इहो जिहियां घटना घटदियां रहिंदियां हन और इन्हां घटना दे जिम्मेवार आम तौर ते जिहड़े उत्थे दे शासक है रूलर हन असी उन्हां नू शाबाशी दिंदे हां कि उन्हां दी बनिस्बत इहो घटनावां घटदियां हन। उन्हां दे राज दे विच लॉ एंड ऑर्डर जिहड़ा हैगा वो बिल्कुल बहार रखिया जांदा है। और मेरे ये कहण दो मतलब ये है कि पिछले एतवार एक भारत का बहुत बड़ा त्यौहार सेगा दुशहरा और उस दुशहरे दे उत्ते ये है कि भारत के प्रधानमंत्री और भारत के होम मंत्री योगी ते आतम शाह ते उन्हां दे क्रोनी जिहड़े सीगे उन्हां दा एक नवां इतिहास रचिया गया जो सदियों तो ही ये आ के रावण का पुतला फूक के लोग उन्हूं याद करते सन। पर अजकल मॉडर्न टाइम का जो उन्होंने लोगों ने पंजाब और की हैगा
दूजे कई इलाकों के विच इन्हां दे पुतले फूक के इन्हां दे कारनामियां दे उत्ते उन्हां नूं शरधांजलियां दित्तियां हन कि तुसी इस काबल हन। सो जिहड़ा इतिहास है दविंदर जी वह किसी होर तरह के नाल लोगों ने इहनूं बदल दिता क्योंकि लोग हुण पढ़ लिख गए आ वह असलीयत पछाण गए कि कौन रावण है जिहड़ा दशहरा हैगा आ दशहरा। एक्चुअली यह कदी टाइम जिहड़ा सीगा समा सीगा जदों कि यह एक इत्थे मूल निवासी लोगों का एक त्यौहार हुंदा सी बिल्कुल बिल्कुल उन्हों अशोका विजय दशमी करके मनाया जाता। हाँ जी हाँ। और वो उस दिन वो सीगा कि जदों सम्राट अशोक ने अपने आप नूं कमिटमेंट कीती सी कि अज तो लैके मैं जिहड़ा अपना धर्म अपने बुद्ध अपना राज जिहड़ा हैगा बुद्ध धम्म दे असूलों के मुताबिक चलाऊंगा ਯਾਨੋ ਔਰ ਉਹੀ ਲੋਕ ਫਿਰ ਉਸੇ ਨੂੰ ਅਸ਼ੋਕਾ ਵਿਜੇ ਦਸ਼ਮੀ ਕਰਕੇ ਮਨਾਉਂਦੇ ਆਏ ਸੀ ਬਿਲਕੁਲ ਹਾਂਜੀ ਹਾਂ। ਔਰ ਫਿਰ ਜਦੋਂ ਬਾਅਦ ਵਿੱਚ ਬ੍ਰਾਹਮਣੀ ਰਾਜ ਆਇਆ ਹਾਂਜੀ ਇਹਨਾਂ ਨੇ ਸਥਾਪਿਤ ਕੀਤਾ ਇਹਨਾਂ ਨੇ ਫਿਰ ਅਸ਼ੋਕਾ ਦਾ ਫਿਰ ਉਹ ਦੁਸਹਿਰਾ ਮਤਲਬ ਉਹਨੂੰ ਵਿਜੇ ਦਸ਼ਮੀ ਨੂੰ ਦੁਸਹਿਰਾ ਲੱਗ ਪਏ ਮਨਾਉਣ ਔਰ ਉਹਨੂੰ ਫਿਰ ਰਾਮ ਦੇ ਨਾਲ ਔਰ ਰਾਵਣ ਦੇ ਨਾਲ ਜੋੜ ਦਿੱਤਾ ਬਿਲਕੁਲ ਬਿਲਕੁਲ। ਹਾਲਾਂਕਿ ਇਹ ਇੱਕ ਕਾਲਪਨਿਕ ਜਿਹੜਾ ਇਤਿਹਾਸ ਹੈਗਾ ਪਰ ਇਸ ਤਰੀਕੇ ਨਾਲ ਕੀਤੀ ਪਰ ਫਿਰ ਵੀ ਕਈ ਜਦੋਂ ਤੁਸੀਂ ਮੈਸ਼ਨ ਕੀਤਾ ਕਿ ਬਹੁਤ ਸਦੀਆਂ ਤੋਂ ਇਹ ਚੱਲਦਾ ਆ ਰਿਹਾ ਔਰ ਉਹਨੂੰ ਬਹੁਤ ਜ਼ਿਆਦਾ ਸਮਾਜ ਵੀ ਬੜੇ ਉਤਸ਼ਾਹ ਨਾਲ ਮਨਾ ਰਿਹਾ ਬਿਲਕੁਲ ਬਿਲਕੁਲ ਬਿਨਾਂ ਇਸ ਚੀਜ਼ ਨੂੰ ਸਮਝਿਆ ਕਿ ਇਹ ਐਕਚੁਅਲੀ ਇਹ ਜਿਹੜਾ ਰਾਵਣ ਹੈਗਾ ਉਹ ਕਿਹਨਾਂ ਨੂੰ ਸੰਬੋਧਨ ਕਰਦਾ ਹੈਗਾ ਜਾਂ ਉਹਦਾ ਪਿਛੋਕੜ ਕਿਹਦੇ ਨਾਲ ਜੋੜਿਆ ਜਾਂਦਾ ਹੈਗਾ ਔਰ ਜਿਹੜਾ ਰਾਮ ਚੰਦਰ ਹੈਗਾ ਉਹਦਾ ਪਿਛੋਕੜ ਕਿਹਦੇ ਨਾਲ ਜੁੜਦਾ ਹੈਗਾ ਔਰ ਅਸੀਂ ਮਤਲਬ ਉਹਦੇ ਵਿੱਚ ਹਮੇਸ਼ਾ ਹੀ ਉਹਦੇ ਵਿੱਚ ਪਾਰਟੀਸਪੇਟ ਕਰਦੇ ਰਹੇ ਪਰ ਜਿੱਦਾਂ ਹੁਣ ਹੈਗਾ ਹੁਣ ਲੋਕ ਸਮਝ ਰਹੇ ਆ ਲੋਕ ਪੜ ਗਏ ਆ ਉਹਨਾਂ ਨੂੰ ਅਸ਼ੋਕਾ ਵਿਜੇ ਦਸ਼ਮੀ ਦਾ ਵੀ ਪਤਾ ਲੱਗ ਰਿਹਾ ਕਿਉਂਕਿ ਜਦੋਂ ਬਾਬਾ ਸਾਹਿਬ ਨੇ 14 ਅਕਤੂਬਰ 1956 ਨੂੰ ਦੀਕਸ਼ਾ ਲਈ ਸੀਗੀ ਦੀਕਸ਼ਾ ਗ੍ਰਹਿਣ ਕੀਤੀ ਹੈਗੀ ਆਪਣੇ ਲੱਖਾਂ ਲੋਕਾਂ ਦੇ ਨਾਲ ਜੀ ਜੀ ਉਹ ਅਸ਼ੋਕਾ ਵਿਜੇ ਦਸ਼ਮੀ ਵਾਲਾ ਦਿਨ ਹੀ ਸੀ ਬਿਲਕੁਲ ਔਰ ਇਸੇ ਦਿਨ ਉਹਨਾਂ ਨੇ ਮਤਲਬ ਇਸ ਕਰਕੇ ਉਹ ਕੀਤਾ ਸੀਗਾ ਜੀ ਹਾਂਜੀ ਔਰ ਲੋਕ ਉਹ ਵੀ ਜਾਣਦੇ ਹੈਗੇ ਔਰ ਹੁਣ ਦੁਸਹਿਰਾ ਉਹ ਜਿਹੜੇ ਲੋਕ ਬਾਬਾ ਸਾਹਿਬ ਦੇ ਫੋਲੋਅਰਸ ਹੈਗੇ ਉਹ ਦੁਸਹਿਰੇ ਨੂੰ ਮਨਾਉਣਾ ਜਾਂ ਰਾਵਣ ਨੂੰ ਫੂਕਣਾ ਕਿਸੇ ਨੂੰ ਵੀ ਫੂਕਣਾ ਜਿਹੜਾ ਐਕਚੁਅਲੀ ਇਨਸਾਨੀਅਤ ਵਾਲੀ ਗੱਲ ਨਹੀਂ ਹੈ ਜੇ ਚਲੋ ਕੋਈ ਕਿਰਦਾਰ ਇਹੋ ਜਿਹਾ ਹੈਗਾ ਵੀ ਕਿ ਜੇ ਕਿਸੇ ਸਮੇਂ 'ਤੇ ਕੋਈ ਗਲਤੀ ਕੀਤੀ ਹੋਵੇ ਪਰ ਉਹਨੂੰ ਸਦੀਆਂ ਹੀ ਮਤਲਬ ਉਹਨੂੰ ਫੂਕੀ ਜਾਣਾ ਉਹ ਉਹਦੀ ਬੇਇੱਜ਼ਤੀ ਕਰੀ ਜਾਣੀ ਇਹ ਕੋਈ ਮਤਲਬ ਚੰਗੇ ਵਧੀਆ ਇਨਸਾਨਾਂ ਵਾਲੀ ਗੱਲ ਨਹੀਂ ਹੈਗੀ। ਸੋ ਇਸ ਤਰੀਕੇ ਨਾਲ ਆ ਔਰ ਜਿਹੜੇ ਲੋਕ ਹੁਣ ਸਮਝ ਰਹੇ ਆ ਹੁਣ ਬੰਦੇ ਅੱਜ ਦੇ ਜ਼ਮਾਨੇ ਵਿੱਚ ਵੀ ਜੇ ਇਸ ਰਾਵਣ ਦੀ ਅਸੀਂ ਗੱਲ ਕਰਦੇ ਜਿਹੜੇ ਕਿਰਦਾਰ ਉਹਨਾਂ ਦਾ ਬਣਾਇਆ ਗਿਆ ਔਰ ਉਸ ਉਹੋ ਜਿਹਾ ਕਿਰਦਾਰ ਵਾਲੇ ਅੱਜ ਸਹੀ ਸਲਾਮਤ ਸਮਾਜ ਵਿੱਚ ਵਿਚਰ ਰਹੇ ਆ ਬਿਲਕੁਲ ਬਿਲਕੁਲ। ਅੱਜ ਕੱਲ੍ਹ ਉਹ ਸੀਜ਼ਾਂ ਨੂੰ ਚੱਕ ਕੇ ਕੀ ਲਿਜਾਣਾ ਮਤਲਬ ਉਸ ਇੱਦਾਂ ਉਹਦੇ ਨਾਲ ਇੱਥੇ ਅੱਜ ਮਤਲਬ 10 ਤੋਂ ਜ਼ਿਆਦਾ ਐਵਰੇਜ ਜਿਹੜਾ ਹੈਗਾ ਲੜਕੇ ਨਾਲ ਬਲਾਤਕਾਰ ਹੁੰਦੇ ਹੈਗੇ ਅੱਜ ਵੀ ਭਾਰਤ ਦੇ ਵਿੱਚ ਬਹੁਤ ਬਹੁਤ ਹਾਂਜੀ ਹਰ ਮਿੰਟ ਬਾਅਦ ਹੈ ਜੀ। ਹਾਂ ਆਪਾਂ ਗੱਲ ਕਰਾਂਗੇ ਆਉਣ ਜਰਾ ਹਾਂਜੀ ਸਮੇਂ ਜੀ ਪਰ ਜਿਹੜੀ ਗੱਲ ਤੁਸੀਂ ਕੀਤੀ ਹੈਗੀ ਆ ਪੂਰੇ ਨੌਰਥ ਭਾਰਤ ਦੇ ਵਿੱਚ ਜਿਹੜਾ ਹੈਗਾ ਕਿ ਉਹਦਾ ਵਿਰੋਧ ਕੀਤਾ ਗਿਆ ਅੱਜ ਬਹੁਤ ਸਾਰੇ ਫੂਕੇ ਮਤਲਬ ਜਿਹੜੇ ਪੁਤਲੇ ਹੈਗੇ ਰਾਵਣ ਦੀ ਜਗ੍ਹਾ ਦੇ ਉੱਤੇ ਉਹ ਮੋਦੀ ਜੀ ਔਰ ਅਮਿਤ ਸ਼ਾਹ ਔਰ ਜਿਹੜੇ ਹੋਰ ਈਵਨ ਸਰਮਾਏਦਾਰ ਕਰੋਨੀ ਸੀ ਬਿਲਕੁਲ ਉਹਨਾਂ ਦੇ ਜਿਹੜੇ ਲਾ ਕੇ ਨਾ ਮਖੌਟੇ ਉਹਨਾਂ ਨੂੰ ਸਾੜਿਆ ਗਿਆ। ਇੱਕ ਕਿਸਮ ਦੀ ਇੱਕ ਇਹ ਰਵਾਇਤ ਚੱਲੀ ਆ ਔਰ ਕਹਿੰਦੇ ਹਨ ਉਸ ਟਾਈਮ 'ਤੇ ਕਿ ਇਹ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਹੈ ਜੀ। ਹਾਂ ਜੀ ਸੋ ਇਹਦਾ ਮਤਲਬ ਇਹ ਹੋਇਆ ਕਿ ਜੇ ਅੱਜ ਮੋਦੀ ਆਤਮ ਸ਼ਾਹ ਜੋਗੀ ਜਾਂ ਉਹਨਾਂ ਦੇ ਜਿਹੜੇ ਸਰਮਾਏਦਾਰ ਦਸ ਸਿਰ ਲਾ ਕੇ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਔਰ ਅਗਨੀ ਦਾਹ ਕੀਤਾ ਇਹਦਾ ਮਤਲਬ ਇਹ ਆ ਕਿ ਸਾਡੇ ਮੁਲਕ ਦੇ ਜਿਹੜੇ ਲੀਡਰ ਉਹ ਇੰਨੇ ਮਾੜੇ ਆ ਭਈ ਉਹਨਾਂ ਦੀ ਬੁਰਾਈ ਨੂੰ ਸਾੜ ਕੇ ਉਹਦੇ ਵਿੱਚੋਂ ਅਛਾਈ ਕੱਢਣ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ ਐਕਚੁਅਲੀ ਬੁਰਾਈ ਜਿਹੜੀ ਉਹ ਤਾਂ ਖਤਮ ਹੋਣੀ ਚਾਹੀਦੀ ਹੈ। ਬਿਲਕੁਲ ਬਿਲਕੁਲ ਮਤਲਬ ਕਿਸੇ ਵੀ ਸਮਾਜ ਦੇ ਵਿੱਚ ਆ ਬੁਰਾਈ ਕਿਸੇ ਵੀ ਇਨਸਾਨ ਦੇ ਵਿੱਚ ਆ ਬੁਰਾਈ ਉਹ ਜਿਹੜੀ ਆ ਸਮਾਜ ਦੇ ਵਿੱਚੋਂ ਖਤਮ ਹੋਣੀ ਚਾਹੀਦੀ ਹੈਗੀ ਆ ਔਰ ਸਮਾਜ ਵਿੱਚ ਆਜ਼ਾਦੀ ਬਰਾਬਰਤਾ ਭਾਈਚਾਰਾ ਸਾਰਿਆਂ ਨੂੰ ਸਨਮਾਨ ਮਿਲੇ ਸਾਰਿਆਂ ਦੀ ਇੱਜ਼ਤ ਆਬਰੂ ਜਿਹੜੀ ਆ ਉਹ ਮਹਿਫੂਜ਼ ਹੋਵੇ ਬਰਾਬਰ ਹੋਣਾ ਜੀ। ਬਿਲਕੁਲ ਸਾਰਿਆਂ ਨੂੰ ਐਜੂਕੇਸ਼ਨ ਚਾਹੀਦੀ ਆ ਰੁਜ਼ਗਾਰ ਚਾਹੀਦਾ ਆ ਬਿਲਕੁਲ ਯਾਨੋ ਸਿੱਖਿਆ ਚਾਹੀਦੀ ਆ ਹਾਂਜੀ ਹਾਂਜੀ ਅਤੇ ਉਹਨਾਂ ਨੂੰ ਰੱਖਿਆ ਚਾਹੀਦੀ ਪੂਰੀ। ਪਿਆਰੇ ਦਰਸ਼ਕੋ ਅਸੀਂ ਸੋਰੀ ਅਸੀਂ ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈਗਾ ਇਹ ਨਹੀਂ ਹੈਗਾ
ना हैगा साडा दुशहरे का तो ना साडा रामराज का। असी अज खास तौर पर भारत दे विच एक इलाका हैगा सूबा हैगा बिहार जिहदे विच अजकल असैंबली दे इलैक्शन चल रहे हैं और क्योंकि जदों सारे भारत दे विच इलैक्शन होंदे जनरल उहदी गल करदे उस टाइम ते गल करदे आ जां पंजाब दे विच असैंबली दी दे इलैक्शन होंदे असी उदों इंट्रस्ट ज़्यादा लैंदे आ पर सानूं चाहीदा हैगा कि दूसरे सूबियां दा भी सानूं पता होना चाहिदा कि उत्थे की हो रहा सियासी तौर पर की हो रहा और वोटां किस तरह पै रही कौन उत्थे मोहरे आ रहा कौन पिछे जा रहा है। सो जिहड़ा बिहार हैगा तुहानू पता प्यारे दर्शको कि बहुत ही पछड़िया भारत दे विच सब तो पछड़िया गरीब इलाका मनिया जाता हैगा और 7 लाख वोटर जिहड़े आ ਉਹ ਪਹਿਲੇ ਚਰਨ ਦੇ ਵਿੱਚ ਉਹ ਵੋਟਾਂ ਕੱਲ੍ਹ ਪਾ ਚੁੱਕੇ ਹਨ ਔਰ 2 ਜਾਂ 3 ਚਰਨ ਦੇ ਵਿੱਚ ਉਹਨਾਂ ਨੇ ਵੋਟਾਂ ਪਾ ਕੇ 243 ਜਿਹੜੀਆਂ ਹੈਗੀਆਂ ਸੀਟਾਂ ਉਹਨਾਂ ਦੇ ਉੱਤੇ ਵੋਟਾਂ ਪਾਉਣੀਆਂ ਹਨ। 243 MLA ਉਹਨਾਂ ਦੇ ਹਨ। ਸੋ ਬਹੁਤ ਹੀ ਵੱਡਾ ਸੂਬਾ ਹੈ ਤੁਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪੰਜਾਬ ਐਡਾ ਵੱਡਾ ਅਸੀਂ ਸਾਹਮਣੇ ਜਿੱਥੋਂ ਸਾਰੇ ਆਏ ਹਾਂ ਪੰਜਾਬ ਦੇ ਵਿੱਚ 117 ਸੀਟਾਂ ਹਾਂਜੀ ਹੈ ਔਰ ਇੱਥੇ 243 ਇਹਦਾ ਮਤਲਬ ਇਹ ਆ ਕਿ ਦੁੱਗਣੇ ਪੰਜਾਬ ਦੇ ਦੁੱਗਣੇ ਏਰੀਏ ਔਰ ਪਾਪੂਲੇਸ਼ਨ ਤੋਂ ਵੀ ਜ਼ਿਆਦਾ ਵੱਡਾ ਜਿਹੜਾ ਹੈਗਾ ਬਿਹਾਰ ਹੈਗਾ ਔਰ ਉੱਥੇ ਪਿਆਰੇ ਦਰਸ਼ਕੋ ਅੱਜ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਮਹਾਮਾਰੀ ਕਰੋਨਾ ਜਿਹੜੀ ਆ ਮੁਲਕ ਦੇ ਵਿੱਚ ਦੁਨੀਆ ਦੇ ਵਿੱਚ ਉਹਨੇ ਸਾਰਿਆਂ ਨੂੰ ਵਕਤ ਪਾਇਆ ਔਰ ਉਸ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ ਔਰ ਦੂਜੇ ਪਾਸੇ ਜਿਹੜੇ ਇਲੈਕਸ਼ਨ ਪਹਿਲੀ ਤਾਂ ਗੱਲ ਇਹ ਹੋਣੇ ਨਹੀਂ ਚਾਹੀਦੇ ਸੀਗੇ ਹੈਂਜੀ ਜੇ ਕੀਤੇ ਆ ਤਾਂ ਕਿਸੇ ਹਿਸਾਬ ਨਾਲ ਹੋਣੇ ਚਾਹੀਦੇ ਸਨ ਔਰ ਕਰੋਨਾ ਜਿਹੜੀ ਹੈਗੀ ਆ ਕਹਿੰਦੇ ਬਿਹਾਰ ਦੇ ਵਿੱਚ ਕਈ ਥਾਈਂ ਉਹ ਦਿਖਾਉਂਦੇ ਕਿ ਹੈ ਨਹੀਂ ਪਰ ਜਿਹੜੀਆਂ ਫਿਗਰਸ ਹੈਗੀਆਂ ਇਸ ਲਈ ਉਹ ਇਹ ਦੱਸ ਰਹੀਆਂ ਕਿ ਬਿਹਾਰ ਦੇ ਵਿੱਚ 2 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਇਸ ਲਈ ਬਿਮਾਰੀ ਆ ਹੈਂਜੀ ਔਰ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਮੈਂ ਅੰਕੜੇ ਨਹੀਂ ਪੇਸ਼ ਕਰਨੇ ਚਾਹੁੰਦਾ ਪਰ ਇਹ ਜਿਹੜੀ ਇਸ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ ਔਰ ਕਰੋਨਾ ਦਾ ਜਿਹੜਾ ਇਲਾਜ ਆ ਉਹ ਟੋਲਣਾ ਚਾਹੀਦਾ ਸੀਗਾ ਲੋਕਾਂ ਨੂੰ ਪਹਿਲਾਂ ਬਚਾਉਣਾ ਚਾਹੀਦਾ ਹੈ ਗੱਡੀਆਂ ਜਾਂ ਸੀਟਾਂ ਟੋਲਣ ਤੋਂ ਪਹਿਲਾਂ। ਦੇਖੋ ਕਰੋਨਾ ਦੇ ਵਿੱਚ ਵੀ ਉਹ ਪੋਲਿਟਿਕਸ ਕਰ ਰਹੇ ਆ ਰਾਜਨੀਤੀ ਕਰ ਰਹੇ ਆ ਬਿਲਕੁਲ ਜਿਹੜੇ ਆਪਣੇ ਫਾਈਨੈਂਸ ਮਿਨਿਸਟਰ ਹੈਗੇ ਉਹਨਾਂ ਨੇ ਮਤਲਬ ਉਹਨੇ ਕਿਹਾ ਕਿ ਜੇ ਸਾਨੂੰ ਤੁਸੀਂ ਵੋਟਾਂ ਪਾਓ ਅਸੀਂ ਪਾਵਰ 'ਚ ਆਏ ਤਾਂ ਅਸੀਂ ਤੁਹਾਨੂੰ ਫ੍ਰੀ ਵੈਕਸੀਨ ਦੇਵਾਂਗੇ ਕਰੋਨਾ ਦੀ ਜਿਹੜੀ ਕਿ ਹਾਲੇ ਤੱਕ ਬਣੀ ਨਹੀਂ ਹੈ ਬਿਲਕੁਲ ਪਤਾ ਨਹੀਂ ਕਦੋਂ ਬਣਨੀ ਹੈਗੀ ਹੈ ਉੱਥੇ ਵੀ ਰਾਜਨੀਤੀ ਕਰਦੇ ਆ ਬਿਲਕੁਲ ਕਿ ਜਦੋਂ ਲੋਕੀ ਬਾਹਰਲੇ ਮੁਲਕਾਂ ਵਿੱਚੋਂ ਕਰੋਨਾ ਕਰਕੇ ਹੀ ਆ ਰਹੇ ਸੀ ਵਾਪਸ ਉਹਨਾਂ ਨੂੰ ਲਿਆਉਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਉਹਨਾਂ ਨੂੰ ਸੜਕਾਂ ਦੇ ਉੱਤੇ 1000 ਕਿਲੋਮੀਟਰ ਜਿਹੜੇ ਹੈਗੇ ਉਹ ਤੁਰ ਕੇ ਆਏ ਆ ਔਰ ਬਹੁਤ ਸਾਰਿਆਂ ਦੀਆਂ ਮੌਤਾਂ ਹੋ ਗਈਆਂ ਯਾਨੋ ਕੋਈ ਸੜਕਾਂ ਦੇ ਉੱਤੇ ਕੋਈ ਟ੍ਰੇਨਾਂ ਦੇ ਉੱਤੇ ਬਿਲਕੁਲ ਬਿਲਕੁਲ ਤੁਸੀਂ ਦੇਖਿਆ ਟੈਲੀਵਿਜ਼ਨ ਦੇ ਉੱਤੇ ਮਤਲਬ ਉਦੋਂ ਹੈਲਪ ਨਹੀਂ ਕੀਤੀ ਹੁਣ ਵੀ ਜਿਹੜੀ ਰਾਜਨੀਤੀ ਕਰਦੇ ਆ ਔਰ ਕਹਿੰਦੇ ਵੈਕਸੀਨ ਜਿਹੜੀ ਹੈਗੀ ਉਹ ਬਿਹਾਰ ਵਾਲਿਆਂ ਨੂੰ ਫ੍ਰੀ ਦਿੱਤੀ ਜਾਊਗੀ ਬਾਕੀ ਇੰਡੀਆ ਦਾ ਕੀ ਹਾਲ ਆ ਬਾਕੀ ਇੰਡੀਆ ਨੂੰ ਕਿਉਂ ਨਹੀਂ ਫ੍ਰੀ ਦਿੱਤੀ ਜਾਊਗੀ ਜੇ ਦੇਣਾ ਸਾਰੇ ਇੰਡੀਆ ਦੇ ਮਤਲਬ ਤੁਸੀਂ ਸੈਂਟਰ ਗੌਰਮੈਂਟ ਦੇ ਵਿੱਚ ਆ ਤੁਹਾਡਾ ਜ਼ਿੰਮੇਵਾਰੀ ਬਣਦੀ ਕਿ ਸਾਰੇ ਭਾਰਤੀਆਂ ਦੀ ਲੁੱਕਾਫਟ ਕੀਤੀ ਜਾਵੇ ਔਰ ਪਲੱਸ ਇਹ ਆ ਕਿ ਜਿਹੜਾ ਉਹ ਪੈਸਾ ਆ ਬਿਹਾਰ ਵਾਲਿਆਂ 'ਤੇ ਇਕੱਲਿਆਂ 'ਤੇ ਖਰਚਣਾ ਉਹ ਬਿਹਾਰ ਦਾ ਇਕੱਲੇ ਦਾ ਨਹੀਂ ਜੀ ਜੀ ਉਹ ਨੈਸ਼ਨਲ ਖਾਤੇ 'ਚ ਆਉਂਦਾ ਹੈ ਜੀ ਔਰ ਜਿਹੜੀ ਫਾਈਨੈਂਸ ਮਿਨਿਸਟਰ ਹੈਗੀ ਆ ਉਹ ਸਾਰੇ ਭਾਰਤ ਦੀ ਆ ਪ੍ਰਾਈਮ ਮਿਨਿਸਟਰ ਸਾਰੇ ਭਾਰਤ ਦਾ ਹੋਮ ਸੈਕਟਰੀ ਸਾਰੇ ਭਾਰਤ ਦਾ ਔਰ ਇਕੱਲੇ ਬਿਹਾਰ ਦੇ ਵਿੱਚ ਲੋਕਾਂ ਨੂੰ ਕਰੋਨਾ ਬਾਰੇ ਟੀਕੇ ਦੀ ਇੱਕ ਵੱਡੀ ਦੇਣ ਵਾਲੀ ਗੱਲ ਹੈਗੀ ਆ। ਸੋ ਪਿਆਰੇ ਦਰਸ਼ਕੋ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਉੱਥੇ ਪਰ ਬੜੀ ਹੈਰਾਨੀ ਦੀ ਗੱਲ ਇਹ ਹੈਗੀ ਆ ਕਿ ਜਿਹੜੇ ਇਸ਼ੂ ਹਨ ਉਹਨਾਂ ਦੇ ਉੱਤੇ ਬਹੁਤ ਘੱਟ ਗੱਲਾਂ ਹੁੰਦੀਆਂ ਹਨ ਔਰ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਸਿਆਸੀ ਤੌਰ 'ਤੇ ਉੱਥੇ ਗੱਠਜੋੜ ਕੀ ਹੋ ਰਿਹਾ। ਅੱਜ ਤਾਂ ਹੀ ਉੱਥੇ ਇਹ ਸੀਗਾ ਕਿ ਮੈਂ ਤੁਹਾਨੂੰ ਥੋੜ੍ਹਾ ਜਿਹਾ ਤੁਹਾਡੀ ਯਾਦਦਾਸ਼ਤ ਦਵਿੰਦਰ ਜੀ ਤਾਜ਼ੀ ਕਰਾਉਣੀ ਚਾਹੁੰਦਾ ਕਿ ਜਿਹੜਾ 2015 ਦੇ ਵਿੱਚ ਇਲੈਕਸ਼ਨ ਹੋਇਆ ਸੀਗਾ ਉਹਦੇ ਵਿੱਚ ਜਿਹੜੀ JDU ਜਨਤਾ ਦਲ ਯੂਨਾਈਟਿਡ ਨਿਤੀਸ਼ ਕੁਮਾਰ ਦੀ ਪਾਰਟੀ ਆ ਜਿਹੜਾ ਕਿ ਨਿਤੀਸ਼ ਕੁਮਾਰ ਚੀਫ ਮਿਨਿਸਟਰ ਆ ਉਹ ਅਤੇ ਜਨਤਾ ਦਲ ਦੂਸਰਾ ਜਿਹੜਾ ਹੈਗਾ ਲਾਲੂ ਪ੍ਰਸ਼ਾਦ ਦੀ ਪਾਰਟੀ RJD ਰਾਸ਼ਟਰੀ ਜਨਤਾ ਦਲ ਔਰ ਕਾਂਗਰਸ ਇਹਨਾਂ ਤਿਹਾਂ ਨੇ ਰਲ ਕੇ 15 ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਉੱਥੇ ਵਜ਼ਾਰਤ ਬਣਾਈ ਸੀ ਜੀ ਔਰ ਤਕਰੀਬਨ ਕੋਈ 15-16 ਜਾਂ 17 ਮਹੀਨਿਆਂ ਤੋਂ ਬਾਅਦ ਇਹ ਆ ਕਿ ਲਾਲੂ ਜੀ ਦੇ ਉੱਤੇ ਕੇਸ ਕਰਕੇ
ਉਹਨੂੰ ਮਤਲਬ ਬਦਨਾਮ ਕੀਤਾ, ਜੇਲ ਸੁੱਟ ਦਿੱਤਾ ਜੀ। ਔਰ ਨਾਲ ਹੀ ਉਹਦਾ ਮੁੰਡਾ ਜਿਹੜਾ ਤੇਜਸਵੀ ਯਾਦਵ ਸੀਗਾ, ਉਹ ਡਿਪਟੀ ਚੀਫ ਮਿਨਿਸਟਰ ਸੀਗਾ ਜੀ, ਔਰ ਉਹਦੇ 'ਤੇ ਵੀ ਉਂਗਲੀਆਂ ਖੜੀਆਂ ਕਰਨ ਨੀਆਂ ਸ਼ੁਰੂ ਹੋ ਗਈਆਂ। ਔਰ ਉਹਨੂੰ ਕਿਹਾ ਕਿ ਤੂੰ ਭਾਈ ਅਸਤੀਫਾ ਦੇ ਦੇ, ਔਰ ਉਹਨੇ ਅਸਤੀਫਾ ਦੇ ਦਿੱਤਾ। ਔਰ ਨਾਲ ਹੀ ਉਹਨੇ ਇਹ ਆ ਕੇ ਆਪਣੀ ਜਿਹੜੀ ਸਪੋਰਟ ਸੀਗੀ ਕਾਂਗਰਸ ਨੇ ਵੀ ਵਿਦਡਰੋਅ ਕਰ ਲਈ, ਇਹਨਾਂ ਨੇ ਵੀ ਕਰ ਲਈ। ਔਰ ਨਿਤੀਸ਼ ਨੇ ਪਹਿਲਾਂ ਹੀ ਬੀਜੇਪੀ ਦੇ ਨਾਲ ਗੱਠਜੋੜ ਕੀਤਾ ਸੀਗਾ ਜੀ, ਔਰ 18 ਮਹੀਨੇ ਤੋਂ ਬਾਅਦ ਉਹਨੇ ਬੀਜੇਪੀ ਦੇ ਨਾਲ ਹਕੂਮਤ ਅੱਜ ਤਾਈਂ ਹਕੂਮਤ ਬਣਾ ਕੇ ਅੱਜ ਤਾਈਂ ਚਲਾਈ ਹੈਗੀ ਆ। ਸੋ ਅੱਜ ਜਿਹੜਾ ਹੈਗਾ ਇਲੈਕਸ਼ਨ ਵੀ ਹੈਗਾ ਉਹ ਬੀਜੇਪੀ ਔਰ JDU ਜਨਤਾ ਦਲ ਯੂਨਾਈਟਡ ਨਿਤੀਸ਼ ਕੁਮਾਰ ਵਾਲਾ ਇਹ ਇਕੱਠੇ ਲੜ ਰਹੇ ਹਨ। ਔਰ ਜਿੱਥੋਂ ਤੱਕ ਬਾਕੀ ਹੈਗੇ ਆ, ਬਹੁਤ ਸਾਰੀਆਂ ਪਾਰਟੀਆਂ ਉੱਥੇ ਹੋਂਦ ਦੇ ਵਿੱਚ ਆ ਗਈਆਂ। ਤਕਰੀਬਨ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ, ਇਸ ਵੇਲੇ ਜਿਹੜੇ ਇਲੈਕਸ਼ਨ ਆ ਰਹੇ ਆ 20 ਤੋਂ ਜ਼ਿਆਦਾ ਪਾਰਟੀਆਂ ਬਿਹਾਰ ਦੇ ਵਿੱਚ ਆ ਜੀ, 20 ਤੋਂ ਜ਼ਿਆਦਾ। ਔਰ ਇਹਨਾਂ ਦੇ ਗੱਠਜੋੜ ਜਿਹੜੇ ਆ ਉਹ ਅਲੱਗ ਅਲੱਗ ਹੋ ਰਹੇ ਆ। ਹਾਂਜੀ, ਤੁਹਾਨੂੰ ਕੁਛ ਇਹਦੇ ਬਾਰੇ ਪਤਾ ਦੱਸੋ ਤਾਂ ਥੋੜ੍ਹਾ। ਇਹ ਜਿਹੜੇ ਆਪਾਂ ਗੱਲ ਕਰਦੇ ਸੀਗੇ ਤੁਸੀਂ ਜਿੱਦਾਂ ਗੱਲ ਕੀਤੀ ਹੈਗੀ ਆ, ਹਾਂਜੀ, JDU ਜਨਤਾ ਦਲ ਯੂਨਾਈਟਡ ਨਿਤੀਸ਼ ਕੁਮਾਰ, ਹਾਂਜੀ, ਮਤਲਬ ਜਿੱਦਾਂ 243 ਸੀਟਾਂ ਅਤੇ 200 ਉਹਦੇ ਵਿੱਚ 122 ਸੀਟਾਂ ਦੇ ਉੱਤੇ ਨਿਤੀਸ਼ ਕੁਮਾਰ ਦੀ ਪਾਰਟੀ ਜਿਹੜੀ ਹੈਗੀ ਆ ਉਹ ਇਲੈਕਸ਼ਨ ਲੜ ਰਹੀ ਆ। ਹਾਂ, ਔਰ ਉਹਦੇ ਨਾਲ ਜਿਹੜੇ ਕਾਂਗਰਸ ਜਿਹੜੀ ਸੋਰੀ BJP ਹੈਗੀ ਆ ਉਹ 121 ਸੀਟਾਂ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈਗੇ ਆ। ਔਰ ਇਹਨਾਂ ਦਾ ਦੋਨਾਂ ਦਾ ਅਲਾਇੰਸ ਹੈਗਾ। ਔਰ ਇੱਕ ਇਹਨਾਂ ਦੇ ਅਲਾਇੰਸ ਦੇ ਵਿੱਚ ਹੋਰ ਸੀਗੇ ਕਿ ਜਿਹੜੇ ਉਹ ਆਪਣੇ ਤੌਰ 'ਤੇ ਇਕੱਲੇ ਇਲੈਕਸ਼ਨ ਲੜ ਰਿਹਾ, ਜਿਹੜੇ ਕਿ ਚਿਰਾਗ ਪਾਸਵਾਨ ਜੀ, ਜਿਹੜੇ ਕਿ ਆਪਾਂ ਸਾਰੇ ਜਾਣਦੇ ਹਾਂ ਆਪਣੇ ਪਾਸਵਾਨ ਉਹਨਾਂ ਦੇ ਜਿਹੜੇ ਲੜਕੇ ਸੀ ਜੀ ਜੀ, ਅਤੇ ਲੜਕੇ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਇਹ ਆਪਣੇ ਤੌਰ 'ਤੇ ਇਕੱਲੇ ਲੜ ਰਿਹਾ ਜਿਹਨਾਂ ਦੀ ਲੋਕ ਜਨ ਸ਼ਕਤੀ ਪਾਰਟੀ ਹੈਗੀ ਹੈ। ਬਿਲਕੁਲ, ਇਹ ਤਾਂ ਇਹਨਾਂ ਦਾ ਹੈਗਾ। ਫਿਰ ਇੱਕ ਆਪਣੇ ਕੋਲ ਜਿਹੜੇ ਹੈਗੇ ਆ RJD ਵਾਲੇ, RJD ਵਾਲਿਆਂ ਦੇ ਨਾਲ ਕਾਂਗਰਸ ਆ ਔਰ ਕਮਿਊਨਿਸਟ ਪਾਰਟੀਆਂ ਆ, ਮਤਲਬ ਦੋਨੇ ਹੀ। ਸੋ ਮੇਨ ਇਹ ਤਿੰਨ ਹੈਗੇ ਆ ਉਹਨਾਂ ਦਾ ਲੀਡਰ ਤੇਜਸਵੀ ਆ, ਜੇ ਉਹ ਜਿੱਤਦਾ ਜਾਂ ਉਹਨਾਂ ਦਾ ਅਲਾਇੰਸ ਜਿੱਤਦਾ ਹੈਗਾ ਤੇ ਤੇਜਸਵੀ ਉਹਨਾਂ ਦਾ ਕੈਂਡੀਡੇਟ ਹੈਗਾ ਚੀਫ ਮਿਨਿਸਟਰ ਵਾਸਤੇ। ਔਰ ਬਾਕੀ ਹੋਰ ਵੀ ਇੱਕ ਦੋ ਪਾਰਟੀਆਂ ਦੇ ਨਾਲ ਹੈਗੀਆਂ ਛੋਟੀਆਂ, ਹੈਨਾ। ਤੇ ਇੱਕ ਉੱਥੇ ਗਰੁੱਪ ਹੈਗਾ ਆ ਜਿਹਦੇ ਵਿੱਚ BSP ਬਹੁਜਨ ਸਮਾਜ ਪਾਰਟੀ ਔਰ ਉਹਦੇ ਵਿੱਚ ਨਾਲ ਖੁਸ਼ਵਾਹ ਜਿਹੜੇ ਹੈਗੇ ਆ ਉਹ, ਅਤੇ ਗ੍ਰਾਂਡ ਓਬੀਸੀ ਹੁਣੀ ਵੀ ਉਹਦੇ ਨਾਲ ਹੈਗੇ ਆ, ਗ੍ਰਾਂਡ ਡੈਮੋਕ੍ਰੈਟਿਕ ਅਲਾਇੰਸ ਜੀ ਉਹਨਾਂ ਨੇ ਆਪਣਾ ਰੱਖਿਆ ਹੈ ਜੀ ਜੀ ਜੀ। ਸੋ ਉਪਿੰਦਰ ਖੁਸ਼ਵਾਹਾ ਉਹਨਾਂ ਦੇ ਨਾਲ ਹੈਗਾ, ਇਹਨਾਂ ਦਾ ਵੀ ਚੰਗਾ ਪ੍ਰਭਾਵ ਹੈਗਾ। ਉਹਦੇ ਖੁਸ਼ਵਾਹਾ ਦੀਆਂ ਆਪਣੇ ਕੋਈ ਤਕਰੀਬਨ ਖੁਸ਼ਵਾਹਾ ਵੋਟ ਜਿਹੜੀ ਹੈ ਕੋਈ 8% ਗਿਣੀ ਜਾਂਦੀ ਹੈ ਬਿਹਾਰ ਦੇ ਵਿੱਚ। ਖੁਸ਼ਵਾਹਾ ਇਹ ਨਿਤੀਸ਼ ਕੁਮਾਰ ਦੀ ਕੈਬਨਿਟ ਦੇ ਵਿੱਚ ਪਹਿਲਾਂ ਸੀ ਜੀ ਜੀ, ਹਾਂਜੀ ਹਾਂਜੀ। ਇਹਨੂੰ ਵੀ ਜਲੀਲ ਕੱਢ ਕੇ ਕੱਢਿਆ ਗਿਆ, ਹਾਂਜੀ, ਜਿੱਦਾਂ ਉਹ ਕੀ ਉਹਦਾ ਨਾਂ ਸੀਗਾ ਚੀਫ ਮਿਨਿਸਟਰ ਬਣਾਇਆ, ਮਾਂਜੀ ਜੀਤਨ ਰਾਮ ਮਾਂਜੀ, ਜੀਤਨ ਰਾਮ ਮਾਂਜੀ, ਉਹਨੂੰ ਵੀ ਇਹਨੇ ਬਹੁਤ ਬੇਦੀ ਜ਼ਲੀਲ ਕਰਕੇ ਉਹਨੂੰ ਲਾਇਆ। ਪਹਿਲਾਂ ਉਹਨੂੰ ਚੀਫ ਮਿਨਿਸਟਰ ਬਣਾਇਆ ਜਿਹਲੇ ਆਪ ਥੱਲੇ ਜਾਂਦਾ ਸੀਗਾ, ਜਿਹਲੇ ਇਹਦੀ ਕੁਰਸੀ ਸਟਰੋਂਗ ਹੋ ਗਈ, ਗਰੁੱਪ ਰਲ ਗਿਆ ਨਾਲ ਸਟਰੋਂਗ ਹੋ ਗਿਆ, ਔਰ ਜੀਤਨ ਰਾਮ ਮਾਂਜੀ ਨੂੰ ਵੀ ਵਿਚਾਰੇ ਨੂੰ ਇੱਕ ਪਾਸੇ ਲਾ ਦਿੱਤਾ, ਹੈਨੀ, ਔਰ ਉਹ ਜਿਹੜੇ ਬੈਕਵਰਡ ਕਲਾਸਾਂ 'ਚੋਂ ਬਹੁਤ ਹੀ ਉੱਭਰ ਕੇ ਸਾਹਮਣੇ ਆਇਆ ਸੀਗਾ, ਔਰ ਬੜਾ ਉਹਦਾ ਰਿਗਾਰਡ ਹਾਲੇ ਵੀ ਹੈ ਜੀ। ਇੱਕ ਹੋਰ ਵੀ ਹੈਗਾ ਗਰੁੱਪ ਜਿਹੜੇ ਵਿੱਚ ਆਜ਼ਾਦ ਸਮਾਜ ਪਾਰਟੀ ਜੀ, ਚੰਦਰ ਸ਼ੇਖਰ ਆਜ਼ਾਦ ਹੋਣੀ, ਅਤੇ ਉਹਦੇ ਨਾਲ ਪੱਪੂ ਯਾਦਵ ਆ, ਇੱਕ ਦੋ ਹੋਰ ਛੋਟੇ ਛੋਟੇ ਗਰੁੱਪ ਆ ਜੀ, ਉਹ ਵੀ ਮਤਲਬ ਮੈਦਾਨ ਦੇ ਵਿੱਚ ਹੈਗੇ ਆ। ਹਾਂ ਹਾਂ, ਸੋ ਇਸ ਤਰੀਕੇ ਦਾ ਉੱਥੇ ਮਾਹੌਲ ਹੈਗਾ। ਸੋ ਪਰ ਜਿਹੜਾ ਜ਼ਿਆਦਾ ਹੈਗਾ ਆ ਉਹ ਤੇਜਸਵੀ ਉਹਨਾਂ ਦੀ ਜਿਹੜੀ ਹੁੰਦੀ ਆ ਸੁਭਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਜ਼ਿਆਦਾ ਭੀੜ ਹੁੰਦੀ ਆ, ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈਗਾ। ਮਤਲਬ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਹੈਗਾ ਉਹ ਤੇਜਸਵੀ ਨੂੰ ਦੱਸਿਆ ਜਾਂਦਾ ਕਿ ਇਹਦਾ ਜਿਹੜਾ ਪਲੜਾ ਭਾਰੀ ਹੈਗਾ ਆ ਜੀ ਜੀ, ਹਾਂਜੀ ਹਾਂ। ਪਰ ਜਿਹੜਾ ਮੇਨ ਸਟ੍ਰੀਮ ਮੀਡੀਆ ਹੈਗਾ ਆ ਉਹ ਇਹ ਦੱਸਦੇ ਆ ਕਿ ਜਿਹੜੀ BJP ਔਰ ਨਿਤੀਸ਼ ਹੈਗੇ ਆ ਇਹਨਾਂ ਦਾ ਜਿਹੜਾ ਕਾਫੀ ਆ, ਮਤਲਬ ਇਹ ਜ਼ਿਆਦਾ ਪਰਸੈਂਟੇਜ ਇਹਨਾਂ ਦੀ ਜ਼ਿਆਦਾ ਦੱਸੀ ਜਾਂਦੀ ਹੈ। ਬਿਲਕੁਲ ਬਿਲਕੁਲ, ਔਰ ਨਾਲ ਇਹ ਵੀ ਕਹਿੰਦੇ ਕਿ ਜੇ ਤੇਜਸਵੀ ਕੋਲ ਭੀੜ ਤਾਂ ਹੈਗੀ ਆ, ਕੀ ਇਹ ਭੀੜ ਨੂੰ ਵੋਟਾਂ 'ਚ ਕਨਵਰਟ ਕਰ ਸਕਦੇ ਆ ਜਾਂ ਵੋਟਾਂ 'ਚ ਕਨਵਰਟ ਹੋਊਗੀ ਵੀ ਇਹ। ਹਾਂ, ਸੋ ਇਸ ਕਰਕੇ
और जेड़े इन्हां दे जेड़े आम लोकां दा हैगा जेड़े लोकी दसदे वी किदा किदा वोटां आउणगीआं ओह जेड़े सोशल मीडिया विच कुछ हो रहा पर जेड़े मेन स्ट्रीम मीडिया ओह कुछ अलग दसदे आ जी जी। सो इस तरीके नाल मेरा ख्याल कि अगे भी एक दो स्टेटां विच आपां देखिआ हैगा कि जेड़ा मेन स्ट्रीम मीडिया विच दस्या जांदा तकरीबन तकरीबन रिजल्ट ओहदे लागे छागे आउंदा ਉਹ ਮਗਰੋਂ ਕਹਿੰਦੇ ਦੇਖੋ ਜੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੰਨੇ ਇੰਨੇ ਪਰਸੈਂਟ ਵੋਟ ਹੋਣੀ ਉਹ ਜਿੱਦਾਂ ਕਿ ਈ ਵੀ ਐਮ ਸੈੱਟ ਕੀਤੀ ਹੁੰਦੀ ਆ ਪਹਿਲਾਂ ਯਾਨੀ ਹੁਣ ਵੀ ਕਰਕੇ ਇਲੈਕਸ਼ਨ ਸਾਥੀ ਉੱਥੇ ਈ ਵੀ ਐਮ ਨਾਲ ਹੀ ਹੋ ਰਹੀ ਆ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਦੇ ਨਾਲ ਬਿਲਕੁਲ ਬਿਲਕੁਲ ਔਰ ਉਹ ਜਿਹੜੀ ਹੈਗੀ ਉਹਦਾ ਕੰਟਰੋਲ ਮੌਜੂਦਾ ਗਵਰਨਮੈਂਟ ਦੇ ਕੋਲ ਹੀ ਹੁੰਦਾ ਕਹਿਣ ਜਿੱਦਾਂ ਮਰਜ਼ੀ ਕਰੀ ਜਾਣ ਪਰ ਜਿਹੜਾ ਦੁਨੀਆ ਦੀਆਂ ਜਿੰਨੀਆਂ ਵੀ ਅਗਾਂਹ ਵਧੂ ਜਿਹਨਾਂ ਕੋਲ ਟੈਕਨੋਲੋਜੀ ਹੈਗੀ ਆ ਉਹ ਬੈਲਟ ਪੇਪਰ ਨਾਲ ਵੋਟ ਪਾਉਂਦੇ ਆ ਬਿਲਕੁਲ ਬਿਲਕੁਲ ਜਿਹਨੂੰ ਬਾਰ ਬਾਰ ਕਾਊਂਟ ਵੀ ਕੀਤਾ ਜਾ ਸਕਦਾ ਮਤਲਬ ਅੱਜ ਕੱਲ੍ਹ ਤੁਸੀਂ ਦੇਖੋ ਰੁਪਈਏ ਕਾਊਂਟ ਕਰਨੇ ਹੋ ਪਾਊਂਡ ਕਾਊਂਟ ਕਰਨੇ ਹੁਣ ਨੋਟ ਕਾਊਂਟ ਕਰਨੇ ਹੁਣ ਮਸ਼ੀਨਾਂ ਦੇ ਵਿੱਚ ਰੱਖੋ ਇੱਕ ਸੈਕਿੰਡ 'ਚ ਕਿੰਨੇ ਹੋ ਜਾਂਦੇ ਹੈ ਬਿਲਕੁਲ ਤੁਸੀਂ ਕੋਈ ਪ੍ਰੋਬਲਮ ਨਹੀਂ ਹੈ ਦਵਿੰਦਰ ਜੀ ਤੁਸੀਂ ਈ ਵੀ ਐਮ ਦੀ ਗੱਲ ਕੀਤੀ ਜੀ ਮੈਂ ਅੱਜ ਹੀ ਪੜ੍ਹਦਾ ਸੀਗਾ ਇੱਕ ਇਲਾਕੇ ਦੇ ਵਿੱਚ ਅੱਜ ਜਿੱਥੇ ਰੌਲਾ ਵੀ ਪਿਆ ਉਹਦੀ ਗੱਲ ਵੀ ਕਰਦੇ ਹਾਂ ਜਿੱਥੇ ਲਾ ਐਂਡ ਆਰਡਰ ਜਿਹੜਾ ਬਹੁਤ ਖਰਾਬ ਹੋਇਆ ਉੱਥੇ ਇੱਕ ਪੋਲਿੰਗ ਸਟੇਸ਼ਨ ਦੇ ਉੱਤੇ ਜਿਹੜਾ ਤੇਜਸਵੀ ਯਾਦਵ ਦੀ ਲਾਲਟੈਨ ਆ ਨਾ ਉਹਦਾ ਨਿਸ਼ਾਨ ਹੀ ਹੈ ਨਹੀਂ ਉਹਦਾ ਪਿਆਰੇ ਦਰਸ਼ਕ ਉਹਦਾ ਬਟਨ ਹੀ ਹੈ ਨਹੀਂ ਸੀ ਉਹਦਾ ਬਟਨ ਜਿਹੜਾ ਉੱਥੇ ਪ੍ਰੈਸ ਕਰਨ ਜਿਹੜਾ ਨਾ ਉਹ ਫੋਟੋ ਹੈਗੀ ਉਹਦੇ ਮੋਰੇ ਪ੍ਰੈਸ ਕਰਨ ਵਾਲੀ ਚੀਜ਼ ਹੀ ਹੈ ਨਹੀਂ ਉਹ ਬਟਨ ਹੈ ਨਹੀਂਗਾ ਔਰ ਸਿਰਫ ਉਹਦੀ ਲਾਲਟੈਨ ਲਾਈ ਆ ਬਟਨ ਹੈ ਨਹੀਂਗਾ ਅੱਛਾ ਲੋਕਾਂ ਨੇ ਸ਼ਿਕਾਇਤ ਵੀ ਕੀਤੀ ਹੁਣ ਜਿਹੜੀ ਸ਼ਿਕਾਇਤ ਹੈਗੀ ਆ ਉਹ ਗਰੀਬ ਆਦਮੀ ਦੀ ਸੁਣਦਾ ਨਹੀਂ ਸੱਜੇ ਕਿਤੇ ਕੋਈ ਹੈਂਜੀ ਉੱਥੇ ਧੱਕੇਸ਼ਾਹੀ ਹੁੰਦੀ ਆ ਉਹ ਕਹਿੰਦੇ ਪੁਲਿਸ ਵਾਲੇ ਨੂੰ ਕਹਿੰਦੇ ਵੀ ਆਹ ਗੱਲ ਹੈਗੀ ਹੈ ਜਿਸਲੇ ਜਾ ਕਹਿੰਦੇ ਉਹ ਕਹਿੰਦੇ ਚੱਲ ਚੱਲ ਤੂੰ ਤੁਰਿਆ ਚੱਲ ਹੋ ਗਿਆ ਹੈ ਤੇਰੀ ਵੋਟ ਪੈ ਗਈ ਤੇਰੀ ਵੋਟ ਪੈ ਗਈ ਆ ਰੌਲਾ ਨਾ ਪਾਓ ਅੱਗੇ ਦੂਰ ਰਹੋ ਇੱਕ ਦੂਜੇ ਤੋਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਦੱਬੇ ਗਏ ਔਰ ਤਕਰੀਬਨ 3 ਘੰਟੇ ਸਵੇਰ ਤੋਂ ਲਾ ਕੇ 3 ਘੰਟੇ ਤੱਕ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਰਹੀ ਔਰ ਖੱਪ ਪੈਂਦੀ ਰਹੀ ਅਖੀਰ ਲੋਕਾਂ ਨੇ ਜਿਹੜਾ ਇਲੈਕਸ਼ਨ ਕਮਿਸ਼ਨ ਆਫਿਸ ਹੈਗਾ ਉਹਨੂੰ ਟੈਲੀਫੋਨ ਕਰਨਾ ਸ਼ੁਰੂ ਕੀਤਾ ਔਰ ਟੈਲੀਫੋਨ ਕੀਤਾ ਵੀ ਇੱਥੇ ਆਹ ਹੋ ਰਿਹਾ ਵੀ ਇੱਕ ਬਟਨ ਜਿਹੜਾ ਹੈਗਾ ਉੱਥੇ ਹੈ ਹੀ ਨਹੀਂ 3 ਘੰਟੇ 13 ਮਿੰਟ ਬਾਅਦ ਪੂਰੇ ਉਹ ਕਹਿੰਦੇ ਆ ਕਿ ਉਹ ਮਸ਼ੀਨ ਬਦਲੀ ਆ ਜੀ ਹੈਂਜੀ ਉਹ ਜਿਹੜਾ ਤੇਜਸਵੀ ਯਾਦਵ ਦਾ ਕੈਂਡੀਡੇਟ ਸੀ 3 ਘੰਟੇ 13 ਮਿੰਟ ਉਹਨੂੰ ਕੋਈ ਵੋਟ ਨਹੀਂ ਗਈ ਪਿਆਰੇ ਦਰਸ਼ਕੋ ਔਰ ਉਹ ਜਿਹੜੀ ਮਸ਼ੀਨ ਬਦਲੀ ਹੈਗੀ ਆ 3 ਘੰਟੇ 13 ਮਿੰਟਾਂ ਤੋਂ ਬਾਅਦ ਹੈਂਜੀ ਔਰ ਜਿਹੜੀਆਂ ਵੋਟਾਂ ਪਹਿਲੇ 'ਚ ਪਈਆਂ ਉਹ ਵੀ ਗਿਣ ਹੋਣੀਆਂ ਇਹ ਵੀ ਗਿਣ ਹੋਣੀਆਂ ਔਰ ਲੋਕਾਂ ਨੇ ਉਹਦੀ ਸ਼ਿਕਾਇਤ ਵੀ ਕੀਤੀ ਔਰ ਨਾਲ ਹੀ ਇਹ ਹੋਇਆ ਉਸ ਇਲਾਕੇ ਦੇ ਵਿੱਚ ਕੱਲ੍ਹ ਕੋਈ ਜਲੂਸ ਜਿਹਾ ਕੱਢਿਆ ਸੀਗਾ ਕੋਈ ਪਤਾ ਨਹੀਂ ਵਿਸਰਜਨ ਕਰਨ ਜਾਂਦੇ ਸੀਗੇ ਉੱਥੇ ਕੋਈ ਖਿੜ ਖੱਪ ਜਿਹੀ ਹੋਈ ਤਾਂ ਪੁਲਿਸ ਨੇ ਗੋਲੀਆਂ ਚਲਾਤੀਆਂ ਡਾਂਗ ਪਹਿਲਾਂ ਡਾਂਗ ਸੋਟਾਂ ਮਾਰੇ ਫਿਰ ਗੋਲੀਆਂ ਚਲਾਤੀਆਂ ਔਰ ਇੱਕ ਆਦਮੀ ਮਰ ਵੀ ਗਿਆ ਔਰ ਉਸ ਤੋਂ ਬਾਅਦ ਕੱਲ੍ਹ ਔਰ ਅੱਜ ਉੱਥੇ ਇੰਨੀ ਲਾ ਐਂਡ ਆਰਡਰ ਆਊਟ ਆਫ ਕੰਟਰੋਲ ਹੋਇਆ ਔਰ ਜਿਹੜੇ ਪ੍ਰਚਾਰ ਕਰਦੇ ਅਸੀਂ ਆਪਣੇ ਕੋਲੋਂ ਨਹੀਂ ਕਹਿੰਦੇ ਤੇਜਸਵੀ ਯਾਦਵ ਦੀ ਵੀ ਸਪੀਚ ਅੱਜ ਵੀ ਮੈਂ ਸੁਣੀ ਆ ਅਤੇ ਉਹ ਆਪਣੇ ਹੈਲੋ ਜੀ ਜੈ ਗੁਰਦੇਵ ਜੈ ਭੀਮ ਕੌਂਤੇ ਕਿੱਥੋਂ ਸਾਹਿਬ ਜੀ ਮੈਂ ਮੋਹਨ ਲਾਲ ਕ੍ਰੀਮਪੁਰੀ ਜੀ ਬੋਲਦਾ ਕੈਨੇਡਾ ਤੋਂ ਮੋਹਨ ਲਾਲ ਜੀ ਤੁਹਾਡਾ ਸਵਾਗਤ ਹੈ ਕਾਛੀ ਟੀਵੀ 'ਤੇ ਕੀ ਕਹਿਣਾ ਚਾਹੁੰਦੇ ਹੋ ਥੈਂਕ ਯੂ ਬਸ ਅੱਜ ਤੁਸੀਂ ਵੋਟਾਂ ਦੀਆਂ ਗੱਲਾਂ ਕਰਦੇ ਬਹੁਤ ਸੋਹਣੀਆਂ ਲੱਗਦੀਆਂ ਗੱਲਾਂ ਥੈਂਕ ਯੂ ਮੈਂ ਤਾਂ ਸਿਰਫ ਵੋਟਰਾਂ ਨੂੰ ਜਗਾਉਣ ਵਾਸਤੇ ਇੱਕ ਥੋੜ੍ਹੀ ਜਿਹੀ ਨਜ਼ਮ ਪੜ੍ਹਨੀ ਹੈ ਬਿਲਕੁਲ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਹਾਂਜੀ ਹਾਂ ਅਸਲ ਗੱਲ ਕੀ ਹੈ ਹਾਂਜੀ ਹਾਂਜੀ ਮੇਰੀ ਜਿਹੜੀ ਨਜ਼ਮ ਹੈਗੀ ਆ ਉਹਦਾ ਨਾਂ ਹੈ ਮੈਂ ਚੋਰ ਰੱਖਿਆ ਵਾਹ ਵਾਹ ਬਾਕੀ ਪੜ੍ਹਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਫਿਰ ਤਾਂ ਕਾਂਗਰਸ 8 ਜੀ ਭਾਜਪਾ ਚੋਰ ਜੀ ਭਾਜਪਾ 8 ਕਾਂਗਰਸ ਚੋਰ ਮੈਂ ਕਿਹੜੀ ਗੱਲ ਸੁਣਾਵਾਂ ਹੋਰ ਜਦੋਂ ਖੁਦ ਹੀ ਕਹਿੰਦੇ ਅਸੀਂ ਹਾਂ ਚੋਰ ਕੋਈ ਛੋਟਾ ਚੋਰ ਕੋਈ ਬੜਾ ਚੋਰ ਕੋਈ ਚੋਰੀ ਕਰੇ ਖਜ਼ਾਨੇ ਦੀ ਕੋਈ ਆਨੇ ਦੀ ਕੋਈ ਦੋ ਆਨੇ ਦੀ ਹਾਂਜੀ ਚਾਲੂ ਰਹੋ ਤੁਸੀਂ ਹਾਂ ਜਦੋਂ ਖੁਦ ਹੀ ਕਹਿਣ ਅਸੀਂ ਹਾਂ ਚੋਰ ਇਹਨਾਂ ਕੋਲੋਂ ਦਲਤਾ ਹੁਣ ਤੂੰ ਪਾਸਾ ਵੱਟ ਲੈ ਆਈਆਂ ਚੋਣਾਂ ਕੋਈ ਖੱਟੀ ਖੱਟ ਲੈ ਜ਼ਿੰਦਗੀ ਫਸੀ ਤੇਰੀ ਵਿੱਚ ਅੰਧ ਘੋਰ ਇਹ ਕਿਹੜੀ ਗੱਲ ਸੁਣਾਵਾਂ ਹੋਰ ਜਦ ਕਾਂਗਰਸ ਕਹਿੰਦੇ ਆ
भाजपा चोर, भाजपा कहती कांग्रेस चोर। कांठ की हांडी बार बार नहीं चढ़ती जी, वोटां दे मामले च गल झूठी लगती। इस बार बार सठ ए बार बार सत्तर साल तो चढ़ती। पंजाब विच बंद करा दे इन्हां दा छोर, जा कह लो बिहार च बंद करा दे इन्हां दा छोर, मैं केड़ी गल सुनावां होर। कांग्रेस आखे भाजपा चोर, भाजपा आखे कांग्रेसी चोर। इन्हां इकट्ठा अरदा कीता, पर्दा फाश एक दूजे दा कीता, तेरे हाथ तराजू भीम फड़ाया, फायदा ना कोई ले जाए होर, मैं केड़ी गल सुनावां होर। जब खुद ही कह असी हाँ चोर। आखिर च मैं ये गल कहना चाहता, मैनू तो चोणां दा राज नहीं पाउंदा, दलित समाज इन्हां दे गुण क्यों गाउंदा, अपना ये मालक आप बनोदा, बनो ना मालक समझो होर, मैं केड़ी गल सुनावां होर, जब खुद ही कह असी हाँ चोर। यूपी तो प्रेरणा लैके बिहार च चल पे, बिहार च राजनीति का तराजू फल लै, समारक गुरु रविदास दी बना के अपनी औलाद नक चो कढ लै, मोहर करीमपुरी कहे ए है हुण समझण दा दौर, मैं केड़ी गल सुनावां होर, जदों खुद ही कहना सी हां चोर। गल ए है भी जद ਉਹ ਚੋਰ ਕਹਿੰਦੇ ਅਸੀਂ ਚੋਰ ਆ, ਸਾਡੇ ਲੋਕਾਂ ਨੂੰ ਸਮਝ ਕਿਉਂ ਨੀ ਲੱਗਦੀ, ਅਸੀਂ ਕਿਉਂ ਨੀ ਉਹਨਾਂ ਨੂੰ ਚੋਰ ਕਹਿੰਦੇ ਸੀ, ਚੋਰਾਂ ਨੂੰ ਵੋਟ ਫੇਰ ਬਾਰ ਬਾਰ ਪਾਈ ਜਾਂਦੇ। ਇਸ ਕਰਕੇ ਤੁਹਾਨੂੰ ਅਕਲ ਆਉਣੀ ਚਾਹੀਦੀ ਹੈ, ਸਮਝ ਆਉਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਚੋਰਾਂ ਤੋਂ ਪਾਸਾ ਵੱਟ ਕੇ ਆਪਣੇ ਸਮਾਜ ਨੂੰ ਵੋਟ ਪਾਈਏ, ਤਾਂ ਕਿ ਸਮਾਜ ਦਾ ਰਾਜ ਆਵੇ ਤਾਂ ਬਹੁ ਤਾਂ ਬੇਗੁਣ ਤਰ੍ਹਾਂ ਬਸੇ, ਤਾਂ ਇਹਨਾਂ ਨੂੰ ਸੁੱਖ ਮਿਲ ਸਕਦਾ, ਨਹੀਂ ਮਿਲੇ ਨੀ ਸਕਦਾ। ਬਿਲਕੁਲ ਸਹੀ ਗੱਲ, ਬਿਲਕੁਲ। थैंक यू वेरी मच, वेरी प्यारे दर्शको, उन्होंने सारी गल मकाती जिहड़ी मैं कहिंदा सी, एक गाना हैगा, इस दुनिया में सब चोर चोर, कोई छोटा चोर कोई बड़ा चोर, कोई चोरी करे खजाने की, कोई दो आने की, दो आने की है। सब कंशी राम होनी क्या कहिंदे सी, हाँ हाँ, कि जे कांग्रेस और बीजेपी की गल करते हैं, इन्होंने कहा भी दोनों चोर है जी, वो कहिंदे भी एक सापनाथ है तो एक नागनाथ है। नागनाथ वाह यार, दोनों च ही आ, दोनों ही डंग दे आ, दोनों ही नुकसान पहुंचाते आ, दोनों नु खत्म करना जरूरी आ, मतलब राजनीति की गल हैगी। बाकी जो उन्हें चोरा चोरों की गल की, मेरा गल याद आ गई कि हुण पहला जिहड़ा फेज हैगा आ, उहदे विच 71 सीटां सी जिहड़ा 28 तरीक नूं मतलब यस्टरडे हो गया। हुण जिहड़ा अगला फेज हैगा नंबर 2 जी, वह हैगा 3 नवंबर नूं, हाँ जी, और उहदे विच 84 सीटां आ, और वो जो टोटल कैंडीडेट खड़े है 1463 कैंडीडेट है, दसो है, मतलब वो सारिया पार्टियां वालों रला के जोड़े है, पर जी देखने वाली गल हैगी जी, खास मैं जिसे ध्यान लाना चाहता, जिदा अपने करीमपुरी हुणी क्या है भी चोर चोर आ, ਉਹਦੇ ਵਿੱਚ 34% ਲੋਕ ਇਹੋ ਜਿਹੇ ਆ ਜਿਹਨਾਂ 'ਤੇ ਕ੍ਰਿਮੀਨਲ ਕੇਸਿਸ ਆ, ਕ੍ਰਿਮੀਨਲ ਜਿਹੜੇ ਹੈਗੇ ਆ, ਬਿਲਕੁਲ ਬਿਲਕੁਲ, ਜਿਹਨਾਂ ਦੇ ਵਿੱਚੋਂ ਮਤਲਬ 502 ਕੈਂਡੀਡੇਟ ਇੱਦਾਂ ਦੇ ਆ ਜਿਹਨਾਂ ਦੇ ਉੱਤੇ ਮੁਕੱਦਮੇ ਚੱਲਦੇ, ਕੇਸ ਚੱਲਦੇ ਆ, ਬਿਲਕੁਲ, ਔਰ 502 ਵਿੱਚੋਂ 389 ਇਹੋ ਜਿਹੇ ਜਿਹਨਾਂ ਦੇ ਉੱਤੇ ਸੀਰੀਅਸ ਕੇਸ ਆ, ਮਤਲਬ ਜਿਹਦੇ ਵਿੱਚ ਜੇ ਉਹਨਾਂ ਦਾ ਕੇਸ ਕੋਰਟ 'ਚ ਜਾਵੇ ਤਾਂ ਉਹਨਾਂ ਦੀ ਜ਼ਮਾਨਤ ਨਹੀਂ ਹੋ ਸਕਦੀ, ਬਿਲਕੁਲ, ਔਰ ਘੱਟੋ ਘੱਟ ਉਹਨਾਂ ਦੇ 5 ਸਾਲ ਦੀ ਜਿਹੜੀ ਹੈਗੀ ਆ ਸਜ਼ਾ ਹੋ ਸਕਦੀ, ਘੱਟੋ ਘੱਟ 5 ਸਾਲ, ਮਤਲਬ ਉਹ ਇਹੋ ਜਿਹਾ ਹੈਗਾ 389 ਦੱਸੋ, ਇਸ ਜਿਹੜੇ ਸੈਕਿੰਡ ਫੇਜ਼ ਦੇ ਵਿੱਚ ਹੀ ਜਾਣੇ ਹੈਗੇ, ਬਿਲਕੁਲ, ਅਤੇ ਉਹਨਾਂ ਨੇ ਕੀ ਲੋਕਾਂ ਦਾ ਕਿੰਨਾ ਕੁ ਸਵਾਰਨਗੇ, ਔਰ ਇਹ ਹਾਲ ਜਿਹੜਾ ਸਾਰੀਆਂ ਪਾਰਟੀਆਂ ਦਾ ਹੀ ਆ, ਇੱਥੋਂ ਕੋਈ ਵੀ ਪਾਰਟੀ ਜਿਹੜੀ ਹੈਗੀ ਆ ਉਹ ਬਚੀ ਹੋਈ ਨਹੀਂ ਹੈ, ਬਿਲਕੁਲ ਬਿਲਕੁਲ, ਉਹ ਚਾਹੇ ਕਿਸੇ ਦੀ ਵੀ ਕਿਸੇ ਵੀ ਪਾਰਟੀ ਹੈਗੀ ਆ, ਸਾਰੀਆਂ ਦਾ ਹਾਲ ਇਹ ਆ। ਬਾਬਾ ਸਾਹਿਬ ਨੇ ਇਸੇ ਲਈ ਕਿਹਾ ਸੀਗਾ ਪਾਰਲੀਮੈਂਟ ਦੇ ਬਾਰੇ ਵੀ ਕਿ ਮੈਂ ਇੱਕ ਦੇਵਤਿਆਂ ਦਾ ਮੰਦਰ ਬਣਾਇਆ ਸੀ ਜੀ, ਇਹਦੇ 'ਤੇ ਮਤਲਬ ਪਾਰਲੀਮੈਂਟ ਦਾ ਇਸ਼ਾਰਾ ਕਰਕੇ ਦੇਵਤਿਆਂ ਦਾ ਮੰਦਰ ਬਣਾਇਆ ਸੀ, ਇਹਦੇ 'ਤੇ ਸ਼ੈਤਾਨਾਂ ਨੇ ਕਬਜ਼ਾ ਕਰ ਲਿਆ। ਜਿਹੜੀ ਇਸ ਵੇਲੇ ਦਵਿੰਦਰ ਜੀ ਮੌਜੂਦਾ ਪਾਰਲੀਮੈਂਟ ਹੈਗੀ ਪਿਆਰੇ ਦਰਸ਼ਕੋ, ਉਹਦੇ ਵਿੱਚ 34% ਘੱਟੋ ਘੱਟ 34-35% ਇਹੋ ਜਿਹੇ ਐਮ ਪੀ ਹਨ ਜਿਨ੍ਹਾਂ ਦੇ ਉੱਤੇ ਇੱਕ ਤੋਂ ਵੱਧ
बहुत ही सीरियस केस हैं और कोर्टा कचहरियाँ जड़ियाँ हैगियाँ जा जड़े हैगे आ सी बी आई जा इनकुआरी करन वाले जा पुलिस हैगे आ वो जड़े उन्होंने केस हैगे इनकुआरियाँ वो दबी बैठे हैं और कन च उंगली पाई हुआ भी इन्हों कढ़ो ना ये गल बिल्कुल सच्ची है अखबारों च आ चुकी इंटरनेट से तुम कढ़ लो भी किन्ने इसलिए मौजूदा पार्लीमेंट के जड़े मैंबर ऑफ पार्लीमेंट है वो किन्ने दागी हैं और किन्नियां दे उत्ते केस जिहड़े पेंडिंग पे हैं सो इहो जिही भारत दे पार्लीमेंट की जे हालत है तो वह लोगों का भला कित्थों कर सकूगी जिन्हां ने ला एंड ऑर्डर भारत दे विच कंस्टीट्यूशन जिहड़ा हैगा उहनूं लागू करना हैगा वो आप ही तोड़ के कानून तोड़ के आप ही कानून बनाउंदे आप ही तोड़दे आप ही उहदा इंसाफ करदे आ गरीब लिए उत्थे इंसाफ है नहीं प्यारे दर्शको तुहानू इस गल का बिल्कुल पता हैगा किसी दे नाल कोई भी जुल्म होया होवे पहला तो थाने उहदी एफ आई आर नहीं लिखते जिहड़ा अमीर वा वो दूरों ही बाज मार लवे तां वो थानेदार जा पुलिस जाके पहला उन्होंने मत्था टेकदी आ और फिर उन्होंने गल सुनदी आ तुहानू पता कोरेगांव दे विच 2018 दे विच की होया उत्थे जिन्ना अत्याचार किया वो जड़े पुराने सिगे बुढ़े जहे पिंडे ते फलाने तिमकड़े है जी और उन्होंने जेडे तशद्दुद कराउण वाले सिगे वो जाके उत्थे थाने जांदे सन तो उन्होंने कुर्सी मिलती सी टैलीविजन के उत्ते दिखाया और थानेदार तो की उन्होंने जेडे उपरले एस पी डी एस पी उन्होंने पैरी हाथ लाते सन क्यों लाते सन क्योंकि वो जेडे शिवाजी पिंडे आ की उहदा नाम वो साडे मान्या प्रधानमंत्री नरेंद्र मोदी दे गुरु भी हैं गुरु पिंडे सादे गुरु पिंडे सादे आ और उन्होंने प्राइम मिनिस्टर बनते और एक दफा दी प्राणी भी दिखाते कि एक दफा उन्होंने मेल होए सन और दमोदर दास मोदी जड़ा उन्होंने पैरी हाथ ला के उन्होंने सत्कार करते सन सो यहो जी हालत है उस मुल्क दे विच कंस्टीट्यूशन जिहड़ा हैगा मैं उहदी एक देखी आ सोशल मीडिया दे उत्ते असीं कहिंदे कि इन्हां ने बदल देना प्यारे दर्शको बदल दिता आ वह बदल दिता आ तुसीं भी देखिया होणा दविंदर जी फोटुआं जिहड़ियां बदलियां तुसीं दसो तां जरा वह जिहड़ा सीगा मतलब कहिंदे कि एक्चुअली उहदे विच हाले किन्ना कुछ बदलिया मतलब जिहड़ी एक्चुअली राइटिंग्स हैगियां वह किन्नियां क्या पर जिहड़ी उहदी शेप हैगी आ जिहड़ी उहदे अंदर विच जिहड़ी उहदी डेकोरेशन जिहड़ी कीती हैगी उहदे विच फोटो हैगियां पहलां जिहड़ियां हैगियां सारे सारे पूरे भारत दे इतिहास दियां आ उहदे विच बुद्ध भी हैगे आ उहदे विच अशोक भी हैगे आ उहदे विच होर भी जिन्हां दे उत्ते भारतीयां नूं माण हैगा पूरे भारत नूं जिहड़े रिप्रेजेंट करदे आ संबोध भारत जिहड़ा इकट्ठा कर लई सीगियां हुण जिहड़ी इन्हां ने बणाया हैगा कि जिहड़ा इह कहिंदे कि 2014 नूं मतलब 2024 नूं जदों जित गए तां उह लागू करना और उहदे विच कृष्ण दे आ उहदे विच रामचंद्र दे आ उहदे विच देवी देवतां दे आ हनुमान दे आ दुर्गा दे आ होर जिहड़े मतलब हैगे आ काल्पनिक जिहड़े मतलब कह सकदे आ और जां जिहड़े 33 करोड़ देवी देवता उहनां दे विच्चों ही आ सारे मतलब यू नो सो इस तरीके दे हैगे आ सो जिहड़ी गल हैगी आ कि इन्हां तों बड़ी आस नहीं कीती जा सकदी बिल्कुल बिल्कुल जदों उहनां कहिंदे कि असीं हिंदू राष्ट्र बनाउणा असी राम राज बनाउणा और राम राज दा सानूं पता किद्दां दा सी बिल्कुल बिल्कुल हालांकि उह काल्पनिक राम राज सीगा जदों इन्हां दी गल लै लईए ठीक है हैलो जी जय गुरदेव जय पी कौन ते कित्थों साहब जी हैलो जी हैलो कौन साहब जी हाँ जी जगजीत सिंह जी हाँ जी जगजीत सिंह जी हाँ जी जगजीत सिंह जी हाँ जी जी अलाइवा जी हाँ जी आ रही जी करो हाँ ज्ञानी जी थोड़ा स्वागत है कांची टीवी ते की कहना चाहते हैं हाँ जी तन गुरुदेव जी हेलो हाँ जी हाँ जी बोलो जी कोई कर जाओ जी चाहती थी जरा मुद्दा रखे हैं आपने कांची टीवी बहुत बढ़िया यार थैंक यू जी हम देखो जी सानू सारा लड़ना पैना नहीं तो यह पंजाब के बच्चे या इंडिया के बच्चे या घट गिनती रह नहीं देंगे ये देखो जी ये वो मनुवादी राज लेना चाहते हैं बिल्कुल बिल्कुल दस रहे ने कि इस वे 90% समझ लो ये बंदे बदमाश जिन्हें भी भर्ती किए इन्होंने विधानसभा के हाँ जी हाँ जी हम जिन्या भी साढ़िया घट गिनती कट्ठे होना चाहिए जी कट्ठे ना हो फिर कले कले करके मार गए सन सारे बिल्कुल बिल्कुल देखो जी हम देख तु देखिया कि जिन्हें बुचड़खाने इन्हों
हाँ जी और मार रहे हैं गरीबा नू बिलकुल बिलकुल ते होना देख पिछे दिखाया जी किसने भेजा जी अपने आस्ट्रेलिया तो उत्थे भी वो एक मुच्चा बुच्चा खाना हिंदुआ दा और तेरे है ब्राह्मण पाई दंदे आ गां दी हाँ जी देखो इन्होंने इत्थे दे खता के देखो ये तो बेचारे गरीब चलो गां खांदे सके जां पशु जी जी तो ये तो वो खांदे भी है तो ओहदा मूत भी तो गोबर भी खाई जांदे आ जिहड़े अपने बने आ इह पंडित बिलकुल बिलकुल हुण सानू इक्को चीज जे इकट्ठे ना होए डॉक्टर वेदका साहब ने कहा थी, नहीं तो कले कले मार खावांगे आपां बिल्कुल बिल्कुल हाँ जी हुण मौका सारे इकट्ठे हो जाओ इन्होंने बिच एजेंट छड्डे आ अपने हाँ जी ये छड करके कदे साडे बंदे तो लोकां तो वोटां लई जांदे आ मुड़ के बणी जांदे आ थैंक यू हाँ जी हो जी धन्नवाद देव जी वाहे खालसा वाहे फतेह जी थैंक यू जी थोड़ा वेरी नाइस कंट्रीब्यूशन प्यारे दर्शकों मैं एक गल थोड़े माड़ी जो कहनी चाहता सी उन्होंने गऊ मास की गल की है जी भी बुचड़खाने इन्होंने बिल्कुल थानू याद होना कि असी साल तो उत्ते हो गया गऊ मास के उत्ते आपां एक प्रोग्राम किया प्यारे दर्शकों प्रोग्राम असी दोबारा करांगे और उहदे विच जिस तरह अपने ज्ञानी जी हुणी दस के गए आ कि गऊ मास ये खाते भी आ तो इन्हां दे बुचड़ खाने और असी दोबारा प्रोग्राम लैके आवांगे और तुहानूं उहदे ते काफ़ी चानणा पावांगे हाँ जी दविंदर जी हाँ देखो एक तो हुण जिहड़ा हैगा नैक्सट सैकंड फेज जिहड़ा ना उह तो 3 नवंबर नूं हैगा हाँ और उस तो बाद जिहड़ा हैगा फाइनल फेज जिहड़ा फेज नंबर 3 हैगा हाँ उह 7 नवंबर नूं हैगा हाँ और जोड़े रिजल्ट आने हैं वो 10 नवंबर आने उस तो बाद की जोड़ तोड़ हों की रिजल्ट आता वो तो उदो आऊगा तो पता लगेगा हाँ जी हाँ पर जी पंजाब की जी अपने इंडिया की सियासत है पंजाब की नहीं बिहार की भी या बाकी स्टेटा की भी जी पूरे भारत की सियासत हैगी सियासत कई बार आपको इदा लगती कि वह जातों के आधार पर आ जी चलो ये बड़ी इंपोर्टेंट गल हैगी मैं थोड़ी टाइम लगना पर थोड़ी मैं चाहता कि एक्सप्लेन की जाए जी जी ओके असी कई बार कहते मुद्दों तो ही भटकते हैं करके जो मुद्दे आ जी मौजूदा सरकार सेंटर के बीजेपी है चाहे कांग्रेस हो मुद्दों की गल नहीं करनी चाहती मुद्दे कि मुद्दों का सू विचार करना पवेगा मुद्दे है शिक्षा होनी चाहिए है बिल्कुल मुद्दे है रुजगार होना चाहिए मुद्दे है कि हेल्थ होनी चाहिए है मुद्दे है कि सिक्योरिटी होनी चाहिए है मतलब सेफ्टी हो सारू बिल्कुल मतलब बिल्कुल किसी को डर ना हो रक्षा हो पूरी फिर उस तो बाद जो सड़क आ पानी आ बिजली आ ये मुद्दे है बिल्कुल बिल्कुल हम ये देखना पड़ेगा कि इन्हों मुद्दों का शिकार कौन आ कौन लोग है जिन्होंने को मुद्दे नहीं है हेलो जी जय गुरदेव जय पी कौन ते कितो साहब जी हाँ जी भाई सत श्रीकाल जी मैं मनजीत सिंह बोलता अपने फिनलैंड तो हाँ जी थोड़ा स्वागत है जी कांची टीवी ते की कहना चाहते हो अच्छा भाई मैं थोड़ा तुझी मुद्दा बहुत वधिया छेड़िया जिहड़ा हिंदू राष्ट्र की डिवाइडेशन है एकता की गल करते हैं ना जी जी पर थोड़ा जिहा आपां देखिए अपनी जिहड़ी सोशल वंड है ना पंजाब दे विच जी इंडिया च ये बहुत वंड जी हजे भी सानू डिवाइड करके रख ले जी बिल्कुल क्योंकि देखो अपने गुरुद्वार भी उत्थे भी फर्क गया जात पात हजे दई फिरदे आ जी फिर हुण दूसरे पासे जी यार जी अपने हुण तुसीं भी गल करदे आ भई सिर्फ कले अपने रविदास नूं मन्नण वाले ही कले समझ नहीं जी जी ये अपनी कदों हल होगी जे आपां इदे हुण जे तां पिंड च भी उत्थे देखो अपने हर एक पिंड च उहनां ने वाल्मीकियां नूं जुदी बणाता सैपरेट हां जी हां जी हां जी पिंड च 3 गुरुए रामगढ़ियां दा जुदा हो गया जट्टां दा जुदा हो गया बाबां दा मंदर जुदा हो गया ना ते फिर रविदास वालियां दा जुदा हो गया जी ये आपां दूसरी गल जिहड़ी इहदे विच ये जिन्ना चिर आपां इकट्ठे नहीं हुंदे आपां जे इदां डिवाइड ही होई गया सारे ते फिर आपां तां मार बिल्कुल बिल्कुल सही है दूसरी गल जी जिदा हम अपने उड़ी जिदा पिछड़े अपना दबे थी मैं जिदा अपनी जेडे रविदास वाले ज्यादा वाल्मीकि जी सारे बहुत दबे थे थे ਉਹਦੇ 'ਚ ਹੁਣ ਜਿਹੜੀ ਰਿਜ਼ਰਵੇਸ਼ਨ ਚੱਲ ਰਹੀ ਜਿਹੜੇ ਹੁਣ ਬੰਦੇ ਜਿਹਨਾਂ ਨੂੰ ਚੰਗੀਆਂ ਜੋਬਾਂ ਮਿਲੀਆਂ ਜਾਂ ਜਿਹੜੇ ਅਮੀਰ ਆ ਜੀ ਉਹ ਉਹ ਹੀ ਬੈਨੀਫਿਟ ਜ਼ਿਆਦਾ ਲਈ ਜਾਂਦੇ ਜਿਹੜੇ ਗਰੀਬ ਤਾਂ ਹਜੇ ਵੀ ਉੱਥੇ ਟੁੱਟੇ ਆ ਕਿਉਂਕਿ ਉਹਨਾਂ ਦੀ ਜਿਹੜੇ ਟੌਪ ਕਲਾਸ ਆ ਬੰਦੇ ਜਿਹੜੇ ਜਿੱਦਾਂ ਹੁਣ ਡੀਸੀ ਵੀ ਉੱਥੇ ਲੱਗੇ ਆ ਬੰਦੇ ਬਹੁਤ ਵਧੀਆ ਵਧੀਆ ਜੋਬਾਂ 'ਤੇ ਆ ਨਾ ਜੀ ਜੀ ਉਹਨਾਂ ਨੂੰ ਛੱਡ ਕੇ ਜਿਹੜੇ ਜਿਹਨਾਂ ਨੂੰ ਨਹੀਂ ਜੋਬ ਮਿਲੀ ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਬੈਟਰ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਤਾਂ ਕਿ ਉਹਨਾਂ ਨੂੰ ਥੱਲਿਓ ਤਾਹਾਂ ਚੁੱਕਿਆ ਜਾਵੇ ਜਿਹੜੇ ਹੁਣ ਤਾਹਾਂ ਚੱਕ ਹੋ ਗਏ ਆ ਉਹਨਾਂ ਨੂੰ ਉਹ ਰਿਜ਼ਰਵੇਸ਼ਨ ਉਹਨਾਂ ਦੀ ਟੁੱਟਣੀ ਚਾਹੀਦੀ ਆ ਬਿਲਕੁਲ ਬਿਲਕੁਲ ਬਾਕੀ ਤੁਹਾਡਾ ਬਹੁਤ ਵਧੀਆ ਤੁਸੀਂ ਕਰ ਰਿਹਾ ਬਾਕੀ ਇੱਕ ਭਾਜੀ ਇੱਕ ਮਾਫ ਕਰਨਾ ਥੋੜੀ ਤੁਸੀਂ ਲਫ਼ਜ਼ ਯੂਜ਼ ਕੀਤਾ ਬੁੜੇ ਜਾਏ ਮੇਰਾ ਖਿਆਲ ਤਾਂ ਤੁਸੀਂ ਵੀ ਤਾਂ ਮੇਰੀ ਉਮਰ ਦੇ ਆ ਆਪਾਂ ਵੀ ਤਾਂ ਹੁਣ ਬੁੜੇ ਜਾਏ ਹੀ ਆ ਨਾ 2 ਘੱਟ 80 ਨੂੰ ਪਹੁੰਚ ਗਏ ਜੀ ਮੈਂ
ਨਹੀਂ ਨਹੀਂ ਪਰ ਉਹ ਆਪਾਂ ਬੁੜੇ ਜਿਹੇ ਨਹੀਂ ਕਹਿਣਾ ਚਾਹੀਦਾ, ਤੇ ਸਿਆਣੇ ਬਜ਼ੁਰਗ ਕਹਿੰਦੇ ਉਹ ਚੰਗਾ ਲੱਗਦਾ ਸੁਣਿਆ, ਬਾਕੀ ਵਧੀਆ ਸੀ ਡੂਇੰਗ ਓਕੇ ਬੜੀ ਨਾਚਦਾ। ਅੱਛਾ ਇਦਾਂ ਦਾ ਲਫ਼ਜ਼ ਨਿਕਲ ਗਿਆ ਕਿਤੇ, ਹਾਂਜੀ ਸੌਰੀ ਪੰਜਾਬੀ ਨਿਕਲ ਜਾਂਦੇ ਕਈ ਵਾਰੀ ਨਹੀਂ। ਐਨੀਵੇ ਆਪਾਂ ਗੱਲ ਕਰਨ ਲੱਗੇ ਵੀ ਜਿਹੜੇ ਮੁੱਦਿਆਂ ਦੀ ਮਸਲੇ ਹੈਗੇ ਜੀ, ਬਈ ਜਿਹੜੀਆਂ ਚੀਜ਼ਾਂ ਦੀ ਘਾਟ, ਜਿਹੜੇ ਆਪਣੇ ਮੁੱਦੇ ਜਿਹੜੇ ਆਪਾਂ ਕਹਿੰਦੇ ਹਾਂ ਕਿ ਸ਼ਿਕਸ਼ਾ ਦੀ ਘਾਟ ਕਿਹਨੂੰ ਆ ਜੀ, ਜੀ ਕਿਹਨਾਂ ਕੋਲ ਸ਼ਿਕਸ਼ਾ ਘੱਟ ਆ, ਕਿਹਨਾਂ ਕੋਲ ਰੁਜ਼ਗਾਰ ਘੱਟ ਆ, ਕਿਹਨਾਂ ਦੀ ਸੇਫਟੀ ਘੱਟ ਹੈਗੀ ਆ, ਹੈਲਥ ਕਿਹਨਾਂ ਦੀ ਕਮਜ਼ੋਰ ਹੈ, ਕਿਹੜੇ ਉਹਦੇ ਜ਼ਿਆਦਾ ਸ਼ਿਕਾਰ ਹੈਗੇ, ਕੌਣ ਬਿਮਾਰ ਹੈ, ਕੌਣ ਭੁੱਖਮਰੀ ਨਾਲ ਮਰਦੇ ਹੈਗੇ, ਯੂ ਨੋ ਸਾਰਾ ਦੇਖਿਆ ਜਾਵੇ। ਫਿਰ ਜਿਹੜੀ ਕਿਹਨਾਂ ਦੇ ਮੁਹੱਲਿਆਂ 'ਚ ਸੜਕ ਨਹੀਂ ਹੁੰਦੀ ਜੀ, ਕਿਹਨਾਂ ਦੇ ਮੁਹੱਲਿਆਂ 'ਚ ਨਾਲੀਆਂ ਨਹੀਂ ਹੁੰਦੀਆਂ, ਕਿਹਨਾਂ ਦੇ ਮੁਹੱਲਿਆਂ ਦੇ ਵਿੱਚ ਲਾਈਟ ਨਹੀਂ ਹੁੰਦੀ, ਮਤਲਬ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆ, ਕਿਹਨਾਂ ਦੇ ਮੁਹੱਲਿਆਂ 'ਚ ਪਾਣੀ ਨਹੀਂ ਮਿਲਦਾ, ਨਲਕੇ ਨਹੀਂ ਹੈਗੇ, ਖੂਹ ਨਹੀਂ ਹੈਗੇ, ਜਾਂ ਖੂਹਾਂ 'ਤੇ ਚੜ੍ਹਨ ਨਹੀਂ ਦਿੱਤਾ ਜਾਂਦਾ। ਬਿਲਕੁਲ ਇਹ ਮੁੱਦੇ ਆ ਜਿਹੜੇ ਸਮਾਜ ਦੇ, ਬਿਲਕੁਲ ਨਹੀਂ। ਔਰ ਦੂਜੇ ਪਾਸੇ ਉਹ ਇੱਕ ਸਮਾਜ ਆ, ਉਹ ਇੱਕ ਵਰਗ ਹੈਗਾ ਆ ਜਿਹਦੇ ਕੋਲ ਇਹਦੀ ਕੋਈ ਕਮੀ ਨਹੀਂ ਹੈ, ਬਿਲਕੁਲ ਉਹਨਾਂ ਕੋਲ ਐਜੂਕੇਸ਼ਨ ਵੀ ਹੈਗੀ ਆ, ਸਾਰਾ ਕੁਛ ਹੈ ਉਹਨਾਂ ਕੋਲ, ਉਹਨਾਂ ਪੁਲਿਸ ਵੀ ਉਹਨਾਂ ਕੋਲ ਦੀ ਰੱਖਿਆ ਵੀ ਹੁੰਦੀ ਆ, ਕਿਸੇ ਹਿੰਮਤ ਨਹੀਂ ਪੈਂਦੀ, ਗੱਡੀਆਂ ਮੋਟਰਾਂ ਸਾਰਾ ਕੁਛ ਆ, ਹਸਪਤਾਲ ਉਹਨਾਂ ਲਈ ਅਵੇਲੇਬਲ ਹੈਗੇ ਆ, ਯੂਨੀਵਰਸਿਟੀਆਂ ਸਕੂਲ ਸਾਰੇ ਉਹਨਾਂ ਕੋਲ, ਉਹਨਾਂ ਮੁਹੱਲੇ ਵੀ ਵਧੀਆ ਹੁੰਦੇ, ਬਿਲਕੁਲ ਬਿਲਕੁਲ ਪੱਕੇ ਹੁੰਦੇ, ਉੱਥੇ ਲਾਈਟਾਂ ਵੀ ਲੱਗੀਆਂ ਹੁੰਦੀਆਂ, ਉੱਥੇ ਆਵਾਜਾਈ ਵੀ ਵਧੀਆ ਹੁੰਦੀ ਹੈਗੀ, ਮਤਲਬ ਸਾਰੇ ਸਾਧਨ ਉਹਨਾਂ ਕੋਲ ਹੈਗੇ ਆ, ਬਿਲਕੁਲ ਉਹ ਜੇ ਟ੍ਰੇਨ 'ਚ ਵੀ ਜਾਣਾ ਪਵੇ ਤਾਂ ਉਹ ਏਅਰ ਕੰਡੀਸ਼ਨ ਬੁੱਕ ਕਰਾ ਸਕਦੇ, ਯੂਨੀਵਰਸਿਟੀਆਂ ਉਹਨਾਂ ਕੋਲ ਹੈਗੀਆਂ, ਅਦਾਲਤਾਂ ਉਹਨਾਂ ਕੋਲ ਹੈਗੀਆਂ, ਬਿਲਕੁਲ ਹਾਂਜੀ। ਹੈਲੋ ਜੀ, ਜੈਗੁਰਦੇਵ ਜੈਪੀ, ਕੌਣ ਤੇ ਕਿੱਥੋਂ ਜੀ? ਹੈਲੋ ਜੈਪੀ, ਜੈਗੁਰਦੇਵ ਜੀ, ਪ੍ਰੇਮ ਜੀ ਤੁਹਾਡਾ ਸਵਾਗਤ ਹੈ। ਮਾਨ ਸਾਹਿਬ ਜੀ, ਦੇਖੋ ਜੀ, ਤੁਸੀਂ ਇਲੈਕਸ਼ਨ ਦਾ ਮੁੱਦਾ ਅੱਜ ਛੇੜਿਆ ਹੈਗਾ ਆ ਜੀ, ਤੇ ਇਲੈਕਸ਼ਨ ਜਿਹੜਾ ਆ ਕਿ ਇਹ ਸਾਡੇ ਭਾਰਤ ਦੇ ਵਿੱਚ ਕਦੇ ਵੀ ਫੇਰ ਇਲੈਕਸ਼ਨ ਨਹੀਂ ਹੋ ਸਕਦੇ ਜੀ, ਜੀ ਜਦੋਂ ਤੱਕ ਈਵੀਐਮ ਮਸ਼ੀਨਾਂ ਆ, ਹਾਂਜੀ ਹਾਂਜੀ, ਜਾਂ ਉੱਥੇ ਫੇਰ ਜਿਹੜੀ ਕਿ ਸਿਕਿਉਰਿਟੀ ਨਹੀਂ ਹੋ ਸਕਦੀ ਜੀ, ਸਿਕਿਉਰਿਟੀ ਤੋਂ ਬਿਨਾਂ ਇੱਥੇ ਜੇ ਬੈਲਟ ਪੇਪਰ ਨਾਲ ਵੀ ਤੁਸੀਂ ਇਲੈਕਸ਼ਨ ਕਰਾਉਂਦੇ ਆ ਨਾ, ਤਾਂ ਉਹ ਰਸਤੇ 'ਚ ਬੈਲਟ ਪੇਪਰ ਹੀ ਉਹ ਜਿਹੜੇ ਹੈਗੇ ਆ ਉਹ ਜੂਸ ਕਿਹਦੇ ਨਾਲ ਚੋਰੀ ਹੋ ਜਾਂਦੇ ਆ, ਅਦਲਾ ਵੀ ਸੀਲ ਕਰ ਦਿੰਦੇ ਆ। ਲੇਕਿਨ ਇੰਡੀਆ ਦੇ ਵਿੱਚ ਤਾਂ ਉੱਥੇ ਕੋਈ ਬਾਹਰ ਦੀ ਜਿਹੜੀ ਅਥਾਰਟੀ ਹੈ ਨਾ ਉਹੀ ਇਲੈਕਸ਼ਨ ਕਰਾਵੇ ਤਾਂ ਉੱਥੇ ਫੇਰ ਇਲੈਕਸ਼ਨ ਹੋ ਸਕਦਾ। ਬਿਲਕੁਲ ਬਿਲਕੁਲ ਹਾਂ, ਕਿਉਂਕਿ ਹੁਣ ਇਹ ਜਿਹੜੇ ਲੋਕ ਹੈਗੇ ਇਸ ਵੇਲੇ ਬੀਜੇਪੀ, ਇਹਨਾਂ ਨੇ ਤਾਂ ਇਹਨਾਂ ਨੂੰ ਬਿਹਾਰ ਦੇ ਵਿੱਚ ਇਹਨਾਂ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਵੜਨ ਨਹੀਂ ਦਿੱਤਾ ਪਿੰਡਾਂ ਦੇ ਵਿੱਚ, ਹਾਂਜੀ ਹਾਂਜੀ, ਤੇ ਉਹਨਾਂ ਨੂੰ ਕਿਤੇ ਨਾ ਡੰਡੇ ਮਾਰ ਕੇ, ਈਵਨ ਜੋਗੀ ਨੂੰ ਉੱਥੋਂ ਇੱਦਾਂ ਦੌੜਾਇਆ ਡੰਡਿਆਂ ਦੇ ਨਾਲ ਨਾ, ਉਹਨੂੰ ਰਸਤੇ ਤੋਂ ਉਹਨੂੰ ਰਸਤਾ ਨਹੀਂ ਲੱਭਿਆ ਦੌੜਦੇ ਨੂੰ। ਬਿਲਕੁਲ, ਤੇ ਬਾਕੀ ਹੋਰ ਜਿੰਨੇ ਹੁਣ ਜਿਹੜੀ ਜਿੱਥੇ ਇਹਨਾਂ ਦੀ ਰੈਲੀ ਵੀ ਸੀਗੀ ਉੱਥੇ ਚਿਹਰਾ ਜਿਹੜੀਆਂ ਇੰਨੀਆਂ ਤੋੜੀਆਂ ਫੋੜੀਆਂ ਨਾ, ਉੱਥੇ ਕੋਈ ਮਤਲਬ ਇਹਨਾਂ ਦੇ ਮਤਲਬ ਰੈਲੀ ਕਾਮਯਾਬ ਨਹੀਂ ਉੱਥੇ ਹੋਈ। ਬਿਲਕੁਲ, ਲੇਕਿਨ ਵੋਟਾਂ ਫਿਰ ਇਹਨਾਂ ਨੇ ਲੈ ਜਾਣੀਆਂ, ਜਿੱਦਾਂ ਤੁਸੀਂ ਦੱਸਿਆ ਨਾ ਕਿ ਉਹ ਲਾਲਟਨ ਦਾ ਉੱਥੇ ਬਟਨ ਹੀ ਹੈ ਨਹੀਂ ਸੀਗਾ ਜੀ, ਅਗਰ ਉਹ 3.5 ਘੰਟੇ ਬਾਅਦ ਜਿਹੜੇ ਲੋਕ ਸਾਜੇ ਸਾਜੇ ਵੋਟਾਂ ਪਾ ਗਏ ਅਰਲੀ ਵਗੈਰਾ, ਉਹ ਕਿੱਦਾਂ ਕਿੱਥੇ ਚਲੀਆਂ ਵੋਟਾਂ, ਇਸੇ ਕਰਕੇ ਉੱਥੇ ਫਿਰ ਇਲੈਕਸ਼ਨ ਨਹੀਂ ਹੋ ਸਕਦਾ। ਇਹਨਾਂ ਨੇ ਦੁਬਾਰਾ ਫਿਰ ਬੀਜੇਪੀ ਨੇ ਆ ਜਾਣਾ, ਸੈਂਟਰ ਗੌਰਮੈਂਟ 'ਚ ਵੀ ਆ ਜਾਣਾ, ਜਦੋਂ ਤੱਕ ਉੱਥੇ ਦੇ ਲੋਕ ਆਪਣੇ ਪੈਰਾਂ 'ਤੇ ਖੜ ਕੇ ਸੜਕਾਂ 'ਤੇ ਨਹੀਂ ਆਉਂਦੇ ਕਿ ਈ ਵੀ ਐਮ ਮਸ਼ੀਨਾਂ ਰਾਹੀਂ ਇਲੈਕਸ਼ਨ ਨਹੀਂ ਹੋਣਾ ਚਾਹੀਦਾ, ਉਦੋਂ ਤੱਕ ਫਿਰ ਇਲੈਕਸ਼ਨ ਨਹੀਂ ਹੋ ਸਕਦਾ। ਕਿਉਂਕਿ ਜਿਹੜੀ ਬੀਜੇਪੀ ਆ ਜਾਂ ਕੋਈ ਵੀ ਪਾਰਟੀ, ਕਾਂਗਰਸ ਆ ਜਿੱਦਾਂ ਤੁਸੀਂ ਕਿਹਾ ਰਤਾਪਨਾਥ ਅਤੇ ਨਾਗਨਾਥ ਆ, ਇਹ ਕਦੇ ਵੀ ਦੇਸ਼ ਦਾ ਭਲਾ ਨਹੀਂ ਕਰਨਗੇ। ਦੇਸ਼ ਦਾ ਭਲਾ ਉੱਥੇ ਹੁੰਦਾ ਜਿੱਥੇ ਦਾ ਮਜ਼ਦੂਰ ਤਬਕਾ ਜਿਹੜਾ ਉਹਦੀ ਰਿਸਪੈਕਟ ਹੋਵੇ। ਜੀ ਬਿਲਕੁਲ, ਜਿਸ ਦੇਸ਼ ਦੇ ਵਿੱਚ ਮਜ਼ਦੂਰ ਦੀ ਰਿਸਪੈਕਟ ਨਹੀਂ ਹੈ ਉਹ ਕਦੇ ਦੇਸ਼ ਤਰੱਕੀ ਨਹੀਂ ਕਰ ਸਕਦਾ। ਬਿਲਕੁਲ ਬਿਲਕੁਲ, ਤੇ ਇੱਕ ਪਾਸੇ ਤਾਂ ਕਹਿੰਦੇ ਆ ਇਹ ਅਸੀਂ ਇੰਜੈਕਸ਼ਨ ਜਿਹੜਾ ਉਹ ਫ੍ਰੀ ਦੇਵਾਂਗੇ ਬਿਹਾਰ ਦੇ ਵਿੱਚ, ਤੇ ਇੰਜੈਕਸ਼ਨ ਹਾਲੇ ਬਣਿਆ ਨਹੀਂ। ਜਿਹੜੇ ਲੋਕਾਂ ਨੂੰ ਬੱਸ ਦੇਣ ਦਾ ਇਹ ਕਿਰਾਇਆ ਨਹੀਂ ਦੇ ਸਕਦੇ, ਉੱਥੇ ਟਿਕਟਾਂ ਦੀ ਬਲੈਕਮੇਲਿੰਗ ਹੋ ਸਕਦੀ ਆ, ਤਾਂ ਉਹਨਾਂ ਨੂੰ ਉਹਨਾਂ ਨੇ ਜਿਹੜਾ ਇੰਜੈਕਸ਼ਨ ਆ ਉਹਨਾਂ ਨੇ ਉਹ ਕੀ ਕਰਨਾ ਹੈਗਾ। ਬਿਲਕੁਲ ਸਹੀ, ਇੰਜੈਕਸ਼ਨ ਤਾਂ ਤੁਸੀਂ ਆਪ ਪੈਸੇ ਦੇ ਕੇ ਵੀ ਲਵਾ ਸਕਦੇ, ਲੇਕਿਨ ਜਿਹੜੀ ਰੋਟੀ ਰੋਜੀ ਤੇ ਸਿਹਤ ਵਗੈਰਾ ਐਜੂਕੇਸ਼ਨ ਇਹ ਲੋਕਾਂ ਲਈ ਮੁਹੱਈਆ ਹੋਣੀ ਚਾਹੀਦੀ, ਇਹਦੀ ਕਦੇ ਹੀ ਇਹਨਾਂ ਨੇ ਗੱਲ ਨਹੀਂ ਕੀਤੀ। ਨਾ ਕਾਂਗਰਸ ਨੇ ਗੱਲ ਕਰਨੀ, ਨਾ ਬੀਜੇਪੀ ਨੇ, ਨਾ ਆਮ ਆਦਮੀ ਪਾਰਟੀ ਨੇ, ਹੋਰ ਕਿਸੇ ਨੇ ਵੀ ਨਹੀਂ। ਜਦੋਂ ਤੱਕ ਇਹ ਮਜ਼ਦੂਰ ਤਬਕਾ 85% ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਨਾ, ਜਦੋਂ ਤੱਕ ਇਹ ਇੱਕ ਪਲੇਟਫਾਰਮ ਤੇ ਆ ਕੇ ਇਕੱਠੇ ਨਹੀਂ ਹੁੰਦੇ, ਸਭ ਤੋਂ ਵੱਡਾ ਜਿਹੜਾ ਭਾਰਤ ਦੇ ਵਿੱਚ ਜਾਤ ਪਾਤ ਦਾ ਕੋਹੜ ਆ ਨਾ, ਸਾਡੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੰਦਾ। ਥੈਂਕ ਯੂ। ਲੇਕਿਨ ਅਸੀਂ ਆਪ ਹੀ ਕਿਦਾਂ ਨਾ ਜਾਤ ਪਾਤ ਨੂੰ ਜੱਫੇ ਪਾਏ ਆ। ਹਾਂਜੀ ਹਾਂਜੀ ਹਾਂ, ਇੱਕ ਆਦਮੀ ਸੀਗਾ, ਮਾੜੀ ਜਿਹੀ ਗੱਲ ਆ, ਉਹ ਆਦਮੀ ਉਹਦੇ ਕੋਲ ਖੋਤਾ ਸੀਗਾ, ਖੋਤੇ ਦੀ ਪੂਛ ਬਹੁਤ ਜ਼ੋਰ ਨਾਲ ਫੜੀ ਸੀ। ਹਾਂਜੀ, ਜ਼ੋਰ ਨਾਲ ਫੜੀ ਸੀ, ਉਹ ਖੋਤਾ ਮੋਹਰੇ ਦੌੜਾ ਜਾਂਦਾ, ਉਹ ਦਲਦੇ ਮਾਰੀ ਜਾਂਦਾ, ਉਹ ਖੂਨੋ ਖੂਨ ਹੋ ਗਿਆ।
ब्राह्मणवाद की पूछ फड़ी हुई है और असी आप कठे नहीं हो रहे ते इस करके जो तक साडा जिहड़ा प्लेटफार्म एक नहीं हो सकता उदों तक इन्हां जिहड़ियां पार्टियां नूं जदों तक असीं इन्हां नूं पिछे नहीं छड्डदे उदों तक असीं जिहड़े साडे लोक है ना ओह कामयाब नहीं हो सकदे। थैंक यू तुहाडा टाइम देण दा, टाइम थोड़ा रह गया। जय भीम ते जय भारत। जय भीम। हां जी, थैंक यू। हां, आपां इह गल करदे कि जिहड़े एक्चुअली आ मुद्दे हैगे आ जिहड़ी 70-72 सालां तों राज 1947 तों राज भाग जिहनां दे कंट्रोल च आ जी जी इह मुद्दे उहनां लई नहीं है, उन्होंने कोई प्रॉब्लम नहीं है, उन्होंने को सारा कुछ हैगा और जो 85% बहुजन समाज हैगा प्रॉब्लम ओदी आ। बिल्कुल बिल्कुल, वो देखना पैना कि असी अपनी प्रॉब्लम किदा हल कर सकते हैं। वो हल करने का तरीका एक ही एक हैगा कि पहले जी राज हैगा जी असली चाबी जी है हर जी हर जिंदा जो खोलता हैगा वो हैगी कि जी राजनीतिक पावर जी आे को होनी चाहिए, थोड़ी सरकार होनी चाहिए अपनी। बिल्कुल, और जोड़ा रास्ता हैगा वह कि पॉसीबल हो। हैलो जी, जय गुरदेव। जय पी कौन थे कितों साहब जी? हैलो बेन साहब। हाँ जी, मैं हरपिंद सिंह। नमस्कार थोनों, पहला दोनों भावों को थोड़ा स्वागत है जी कांची टीवी ते। की कहना चाहते? थैंक यू वेरी मच। कहने तो भाई साहब पहले जो बोले ने काफ़ी कुछ कह गए ने। देखो ये देख रहे हैं कि एक हफ्ते के बच्चे ही जी दुनिया में इन्ना पानी जिन्हों पौधे थले भी लंघ जाता जी उन्होंने दोबारा रिकैप करना बहुत मुश्किल हो रहा। हाँ जी, दुनिया में इतना कुछ वापर है, आदमी समझ नहीं आ रही कि दुनिया किस डायरेक्शन में जा रही है। हाँ जी, थोड़े सामने इन्हों मुल्क की हो रहा, जिन्हों फ्रांस में देखो की हो रहा, लोग रिफ्यूजी बन के आते जी टेक के फिर उस मुल्क का बेड़ा गर्क करना पेंदे जी। बाकी अमेरिक वैसे बहुत सारी चीजा मैं कहूँगा कि मतलब जिन्हों डिपेंड कर दी इस वेले कि आया इस दुनिया ने सही डायरेक्शन जाना जा मुड़ के बैकवर्ड जाना जी, जी। जो इस वेले बहुत इस वेले क्रूशियल वीक आ अमेरिका की जी इलेक्शन आ, अगर मिस्टर ट्रंप मुड़ के वापस आ जाता ना जी जी ये दुनिया पता नहीं किस पासे नहीं जाएगी, नेगेटिव पासे नहीं जाएगी, पॉजिटिव नहीं जाएगी जी जी। और दूसरी गल है अगर ये मुड़ के वापस आ जाता ना जी तो इंडिया और चाइना के जेडे तौलका थे वो अगे नालों भी ज्यादा बिगड़ जाएंगे। और चाइना हिंदुस्तान नू इंडिया मुल्क नू भारत नू वो कभी भी उन्ना चक चैन ना सौण नहीं देगा जी। मोदी नू रात नू नींद नहीं आएगी, तुसी ये देखिया होना, मैं तुहानू 5-7 साल तो जानता, तुसी उसे तरीके नाल यंग लगते हो जी जी। और 50-60 साल के पिछले मोदी की शक्ल देखो की बन चुकी है। हाँ जी, हाँ जी। ये मुड़के मतलब जो मुड़के ट्रंप आ गया ना जब जिन्हों वो जिन्हों जफियां पाके मिलता जी मुड़के ट्रंप आ गया ना जी ते चैन हिंदुस्तान नू मुड़के रात नू नींद नहीं सौन देगा, ये इन्हां नू चेता रखना चाहिए। और दूसरी गल बिहार की गल की, देखो एक गल मैं जरूर कहूंगा ठीक है उस मुल्क ने ना बैन साहब जिन्हों ओवरनाइट नहीं बदल जाना, उत्थे दीयां जातां पातां ने ओवरनाइट नहीं बदल जाना, एक बहुत वड्डी स्ट्रगल आ, लोकी एजुकेट हो रहे हैं समझ रहे हैं, लोकी ये नहीं गल कि बिल्कुल ही मतलब ये नहीं गल हैगी वह अज तो 20-25 साल या 30 साल का टाइम नहीं हैगा, लोकी एजुकेट हो रहे हैं। लेकिन मैं एक गल कहूंगा इस वेले जो मैं जरा बिहार में देख रहा जी देखो तो परफेक्ट तो करीब नहीं होना क्योंकि वो ढांचा ही इना बिगड़ चुका के वो केड़ी केड़ी गल तुसी छेड़ोगे। मैं एक गल देखी आ कि अगे होंदिया सी गल्लां धर्म दीयां गल्लां मंदिर मसीतां गुरद्वार दीयां गल्लां जी, अज जो लोक जां इलेक्शन ते मैं देखदा अज जिहड़ी गल हो रही आ जी वो रुजगार दी हो रही आ। हां जी, हां जी। जिन्हों जिन्हों जिदा अपने कुली चुली की हो रही गल बे कि जिन्हों मैं एक मजदूर आर्मी को रोटी चाहिए कपड़ा चाहिए नौकरियां चाहिए जी जी ये एक बहुत अच्छा ट्रेंड है। हाँ जी, हाँ। जिदा कि मैं नोटिस किया कि अगे होंगे सी गल कोई जिन्हों में धर्म दिया गल्लां जात दिया गल्लां होर पता नहीं किन्ना कुछ बकवास किया जाता सीगा जी, अज लोकी उन्हां दीयां गल्लां नहीं कर रहे हैगे। हाँ जी, अज जिहड़ी गल हो रही है उत्थे वो कहिंदे कि असीं तुहानूं नौकरियां देवांगे। हाँ जी, जरा साइन है नौकरी की गल हो रही जिदा ना मतलब नौकरियों की गल हो रही है गरीबी मिटाने की गल हो रही है, तो मैं कहना कि लोगों की सोच जी अगे ना बहुत बदल चुकी है। हाँ जी, हाँ जी। तो पुरानी सोच नहीं रहेगी कि ना बैन साहब
हमेशा दुनिया च इदा नहीं रही। जब तुम आए हाँ इतने भी जरा अमीर से बड़ा जो गरीब लोगों के बड़ा काबिल से देखो कितों नहीं उठ के कितने अभी पहुंच चुके हैं। बिल्कुल। और मेरा अपना विचार है कि दुनिया अज हिंदुस्तान के लोग इन्ने इन्ने पागल नहीं जिन्हें अभी समझते हैं। इस करके मेरा अपना विचार है कि टाइम विल चेंज इट विल कम ए चेंज। अज ने बंदे ना गुजरात के मैं किसी जो किसी मुल्क के प्राइम मिनिस्टर को भद्दे लफ्ज नहीं बोलना चाहिए पर मैं इस आदमी अपने मुल्क का प्राइम मिनिस्टर समझता ही नहीं गा। एक काबिल ही नहीं गा। ये गुंडे बैठे आ। थैंक यू। हाँ जी इन्होंने मैं इस करके मैं प्राइम मिनिस्टर कहना मैं कहना मैं सोचना कि किसी मुल्क के प्राइम मिनिस्टर गुंडा नहीं कहना चाहिए पर लोग है ही गुंडे। थोड़ा टाइम का ख्याल। बहुत मेहरबानी सर। थैंक यू। थैंक यू वेरी मच। इन्होंने एक गल की कि जो मुद्दे अगे जी धर्मां की गल करते हिंदू मुस्लिम करते इंडिया पाकिस्तान करते वो हुण नहीं हुंदी क्योंकि करन दी कोशिश इन्हें की पर बिहार के लागू नहीं हुई क्योंकि लोग सियाने हो गए। हुण जदों तेजस्वी ने कहा कि असी 10 लाख की मतलब भर्ती देंगे नौकरियां देवे पहले पेंदे सारी ते वो पहला तो नतीश होनी कहें कि पैसे कितों लियाणगे मगर दूजे तीजे दिन बयान दिता कि नहीं असी 19 लाख देंगे तुहानू कित्थों पैसा आ जाना। और फिर नाले पॉलिटिक्स में एक चीज़ है राजनीति में कहें कि जो पत्ता तुसी एक बार चल लिया ना एक बार खेल लिया उन्हें दोबारा नहीं खेल सकते तुहानू ज़्यादा पता है। बिल्कुल बिल्कुल। वो इन्हें वरत के देख लिया पत्ते और काफ़ी चारी नहीं मतलब चलाया भी है। देखो मुद्दे जड़े ना सॉरी थोड़ी गल बिचे टोकदा मुद्दे जड़े आ उत्थे इलेक्शन दे